ਵਾਹਿਗੁਰੂ ਸਾਹਿਬ ਜੀਓ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੁਲਾਗਾ ਸੇਵ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਸੋ ਕਹੁ ਟਲ ਗੁਰ ਸੇਵੀਐ, ਅਹਿਨਸ ਸਹਿਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਤਿਸੰਗ ਜੀਓ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਨੇ ਜੋ ਆਪਣੇ 'ਤੇ ਬਖਸ਼ਿਸ਼ ਕੀਤੀ, ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਜੋ ਸਾਨੂੰ ਫਤਿਹ ਦਾ ਨਾਰਾ ਬਖਸ਼ਿਸ਼ ਕੀਤਾ, ਆਓ ਫਤਿਹ ਦੀ ਸਾਂਝ ਪਾਈਏ। ਕਰੋ ਰਸਨਾ ਪਵਿੱਤਰ, ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼, ਇਹ ਸੁਭਾਗਾ ਸਮਾਂ ਸਤਿਗੁਰਾਂ ਨੇ ਆਪਾਂ ਨੂੰ ਬਖਸ਼ਿਆ, ਐਸੀ ਬਖਸ਼ਿਸ਼ ਕੀਤੀ ਜਿਸ ਨੂੰ ਪਾਤਸ਼ਾਹ ਕਿਰਪਾ ਕਰਦੇ ਨੇ ਆਪੇ ਸੰਗਤ ਸੱਦ ਬਹਾਲੇ, ਐਸੀ ਬਖਸ਼ਿਸ਼ ਕਰ ਦਿੱਤੀ ਗੁਰਮੁਖਾਂ ਦੇ ਰਾਹੀਂ, ਸੰਤਾਂ ਮਹਾਂਪੁਰਸ਼ਾਂ ਦੇ ਰਾਹੀਂ। ਇੱਕ ਸਾਨੂੰ ਰੱਬੀ ਸਭਾ ਬਖਸ਼ਿਸ਼ ਕਰ ਦਿੱਤੀ, ਇੱਕ ਸੰਗਤ ਬਖਸ਼ਿਸ਼ ਕਰ ਦਿੱਤੀ। ਅੱਜ ਦੇ ਇਸ ਮਹਾਨ ਸਮਾਗਮ ਅੰਦਰ ਰੱਬੀ ਬਾਣੀ ਅੰਦਰ ਜੋ ਪ੍ਰਮਾਣਿਤ ਭਗਤ ਨੇ ਉਹਨਾਂ ਦੀ ਅੰਮ੍ਰਿਤਮਈ ਬਾਣੀ ਦਾ ਅੱਜ ਕੀਰਤਨ ਹੋਇਆ, ਅਤੇ ਪਾਤਸ਼ਾਹ ਨੇ ਇਸ ਸਿਫਤ ਨੂੰ, ਇਸ ਕੀਰਤੀ ਨੂੰ ਪ੍ਰਧਾਨਗੀ ਬਖਸ਼ਿਸ਼ ਕਰ ਦਿੱਤੀ, ਫਰਮਾਨ ਕਰ ਦਿੱਤਾ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਗੁਰਮੁਖਾਂ ਨੇ ਬੜੀ ਅੰਮ੍ਰਿਤ ਵਰਖਾ ਕੀਤੀ ਭਗਤਾਂ ਦੀ ਰੱਬੀ ਬਾਣੀ ਨੂੰ ਗਾਇਨ ਕੀਤਾ। ਸਾਨੂੰ ਦੱਸਿਆ ਕਿ ਭਗਤ ਵੀ ਪਹਿਲਾਂ ਇੱਕ ਆਮ ਇਨਸਾਨ ਸੀ, ਕਿਰਤੀ ਸਨ, ਪਰ ਕਿਵੇਂ ਉਹਨਾਂ ਨੇ ਪ੍ਰੇਮ ਦਾ ਰਸਤਾ ਅਖਤਿਆਰ ਕੀਤਾ। ਕਿਉਂਕਿ ਜਿੰਨਾ ਚਿਰ ਅਸੀਂ ਪ੍ਰੇਮ ਦੇ ਰਸਤੇ 'ਤੇ ਨਹੀਂ ਚੱਲਦੇ, ਭਗਤ ਨਹੀਂ ਬਣ ਸਕਦੇ। ਦਸ਼ਮੇਸ਼ ਪਿਤਾ ਜੀ ਇਸੇ ਕਰਕੇ ਸਾਨੂੰ ਰੋਜ਼ਾਨਾ ਇਹੀ ਸਮਝਾਉਂਦੇ ਨੇ, ਸਾਚ ਕਹੋ ਸੁਣ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਉਸ ਪ੍ਰਭੂ ਨੂੰ ਪਾ ਲਿਆ ਉਹ ਭਗਤ ਬਣ ਗਏ। ਅਤੇ ਆਪ ਜੀ ਨੇ ਪਹਿਲਾਂ ਸਾਡੇ ਤੋਂ ਇੱਕ ਗੁਰਮੁਖ ਪਿਆਰੀ ਕਥਾ ਕਰਕੇ ਗਏ ਨੇ ਭਾਈ ਸਤਨਾਮ ਸਿੰਘ ਜੀ, ਬੜੇ ਸੁੰਦਰ ਵਿਚਾਰ ਉਹਨਾਂ ਦੇ, ਬੜੇ ਪਿਆਰੇ ਬੋਲ ਉਹਨਾਂ ਨੇ ਆਪਾਂ ਨੂੰ ਸਮਝਣ ਗੋਚਰਾ ਕਰਵਾਏ। ਧੰਨ ਗੁਰੂ ਅਰਜਨ ਦੇਵ ਜੀ ਦੇ ਸਮੇਂ ਬੜੇ ਐਸੇ ਗੁਰਮੁਖ ਜਨ ਜਿਹੜੇ ਆਪਣੇ ਆਪਣੇ ਕਲਾਮ ਲੈ ਕੇ ਆਏ ਸੀ, ਬਾਣੀ ਲੈ ਕੇ ਆਏ ਸੀ, ਪਰ ਉਸ ਬਾਣੀ ਦੇ ਅੰਦਰ ਕਿਤੇ ਨਾ ਕਿਤੇ ਜਦੋਂ ਹੋਮੇ ਦੀ ਝਲਕ ਪਈ
ਅਤੇ ਗੁਰੂ ਜੀ ਨੇ ਉਸ ਬਾਣੀ ਨੂੰ ਰਿਜੈਕਟ ਕਰ ਦਿੱਤਾ, ਇਗਨੋਰ ਕਰ ਦਿੱਤਾ, ਕਿਉਂਕਿ ਗੁਰੂ ਨਾਨਕ ਦੇ ਘਰ ਦੀ ਵਡਿਆਈ ਇੱਥੋਂ ਸ਼ੁਰੂ ਹੁੰਦੀ ਹੈ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤਿ ਨੀਚ, ਨਾਨਕ ਤਿਨਕੇ ਸੰਗ ਸਾਥ, ਵੱਡਿਆਂ ਸਿਉ ਕਿਆਰੀ। ਗੁਰੂ ਨਾਨਕ ਦੇ ਘਰ ਦੀ ਵਡਿਆਈ ਇੱਥੋਂ ਸ਼ੁਰੂ ਹੁੰਦੀ ਆ। ਫਰੀਦਾ ਬੁਰੇ ਦਾ ਭਲਾ ਕਰ, ਕੰਮ ਬਹੁਤ ਔਖਾ ਆ। ਜੇ ਆਪਾਂ ਇਹ ਗੱਲ ਕਹਿ ਦਈਏ ਕਿ ਕੋਈ ਕਰ ਨਹੀਂ ਸਕਦਾ, ਇਹ ਕੋਈ ਅਤਕਥਨੀ ਨਹੀਂ, ਬਹੁਤ ਔਖਾ ਵਾ। ਕਿਸੇ ਆਮ ਬੰਦੇ ਦਾ ਭਲਾ ਕਰਨਾ ਬਹੁਤ ਔਖਾ, ਪਰ ਪਾਤਸ਼ਾਹ ਨੇ ਤਾਂ ਕਹਿਤਾ ਕਿ ਬੁਰੇ ਦਾ ਭਲਾ ਕਰ। ਇੱਥੋਂ ਤੱਕ ਭਗਤਾਂ ਨੇ ਆਪਦੇ ਜੀਵਨ ਵਿੱਚ ਐਸਾ ਸਮਾਂ ਹੰਢਾਇਆ ਕਿ ਜਿੰਨੀ ਵੀ ਖਲਕਤ, ਜਿੰਨੀ ਵੀ ਲੁਕਾਈ ਜਿਹੜੀ ਸਾਰੀ ਭਗਤਾਂ ਦੇ ਖਿਲਾਫ ਸੀ ਉਸ ਸਮੇਂ, ਉਹਨਾਂ ਦੇ ਮਗਰ ਚੱਲਣ ਵਾਲਾ ਕੋਈ ਨਹੀਂ ਸੀ। ਅਤੇ ਲੋਕ ਕਿੰਨਾ ਮਗਰ ਚੱਲਦੇ ਸੀ, ਭਗਤ ਕਬੀਰ ਜੀ ਆਪਣੇ ਸਮੇਂ ਦਾ ਜੋ ਉਹਨਾਂ ਨੇ ਹਾਲ ਤੱਕਿਆ ਉਹ ਲਿਖਤੀ ਰੂਪ 'ਚ ਬਿਆਨ ਕਰਦੇ ਨੇ। ਜਹ ਮਾਰਗ ਪੰਡਿਤ ਗਏ ਪਾਛੇ ਫਰੀ ਪਹੀਰ। ਅਤੇ ਕਬੀਰ ਜੀ ਦੇ ਨਾਲ ਕੋਈ ਵੀ ਨਹੀਂ ਸੀ। ਇਹ ਔਖਟ ਘਾਟੀ ਰਾਮ ਕੀ ਇਹ ਚੜ ਰਹੇ ਹੋ ਕਬੀਰ, ਉਸ ਪਰਮੇਸ਼ਰ ਵਾਲੇ ਪਾਸੇ, ਉਸ ਔਖੀ ਘਾਟੀ 'ਤੇ ਚੜ੍ਹਨ ਵਾਲਾ, ਚੱਲਣ ਵਾਲਾ ਕੋਈ ਵੀ ਨਹੀਂ ਸੀ। ਇਸੇ ਕਰਕੇ ਭਗਤਾਂ ਦਾ ਅਤੇ ਸੰਸਾਰੀ ਲੋਕਾਂ ਦਾ ਆਪਸੀ ਤਾਲਮੇਲ ਨਹੀਂ ਬੈਠਾ, ਹਮੇਸ਼ਾ ਹੀ ਇੱਕ ਦੂਜੇ ਦੇ ਪਰਥਾਏ, ਉਹਨਾਂ ਦੇ ਅੰਦਰ ਵੈਰ ਵਿਰੋਧ ਦੀਆਂ ਲਹਿਰਾਂ ਚੱਲਦੀਆਂ ਸੀ। ਐਸੇ ਕਠਿਨ ਸਮੇਂ ਵਿੱਚ ਜਦੋਂ ਜਾਤ ਪਾਤ, ਊਚ ਨੀਚ, ਛੂਤ ਛਾਤ ਇਸ ਤਰ੍ਹਾਂ ਦੇ ਔਗਣਾਂ ਵਿੱਚ ਲੁਕਾਈ ਲਪੇਟੀ ਹੋਈ ਸੀ, ਉਦੋਂ ਭਗਤਾਂ ਨੇ ਕਿਰਤ ਕਰਦੇ ਹੋਏ ਉਸ ਪ੍ਰਭੂ ਨੂੰ ਪਾ ਲਿਆ। ਆਪਣੇ ਇਸ ਮਾਨਸ ਜਨਮ ਦਾ ਮਨੋਰਥ ਪੂਰਾ ਕਰ ਲਿਆ, ਕਿਉਂਕਿ ਸਾਡਾ ਇੱਕੋ ਇੱਕ ਮਨੋਰਥ ਆ ਧੰਨ ਗੁਰੂ ਅਰਜਨ ਦੇਵ ਜੀ, ਰੋਜ਼ਾਨਾ ਹੀ ਸਾਡੇ 'ਤੇ ਬਖਸ਼ਿਸ਼ ਕਰਦੇ ਨੇ। ਭਈ ਪਰਾਪਤ ਮਾਨੁਖ ਦੇ ਹੁਰੀਆ, ਗੋਬਿੰਦ ਮਿਲਨ ਕੀ ਇਹੋ ਤੇਰੀ ਬਰੀਆ। ਇਹ ਮਕਸਦ ਦੱਸਦੇ ਨੇ ਜੋ ਸਾਡੇ ਮਾਨਸ ਜਨਮ ਦਾ ਟੀਚਾ ਹੈ। ਅਤੇ ਨਾਲ ਪਾਤਸ਼ਾਹ ਨੇ ਇਹ ਵੀ ਦੱਸ ਦਿੱਤਾ ਕਿ ਕਰਨਾ ਕੀ ਆ। ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭੱਜ ਕੇਵਲ ਨਾਮ। ਕਿਉਂਕਿ ਨਾਮ ਤੋਂ ਬਿਨਾਂ ਇਹ ਮਾਨਸ ਜਨਮ ਦਾ ਪਾਰ ਉਤਾਰਾ ਨਹੀਂ, ਅਸੀਂ ਪ੍ਰਮਾਣਿਤ ਨਹੀਂ ਹੋ ਸਕਦੇ। ਜਿਵੇਂ ਭਗਤ ਹੋ ਗਏ ਨਾ, ਸਿਰਫ ਭਗਤਾਂ ਦੇ ਨਾਂ ਦੇ ਨਾਲ ਹੀ ਸ਼ਬਦ ਲੱਗਾ ਕਿ ਪ੍ਰਮਾਣਿਤ, ਮਾਲਕ ਦੀ ਦਰਗਾਹ ਵਿੱਚ ਇਹਨਾਂ ਨੂੰ ਥਾਂ ਮਿਲ ਗਈ। ਥਾਂ ਵੀ ਕੋਈ ਵੱਖਰੀ ਨਹੀਂ ਮਿਲੀ, ਜਿੱਥੇ ਮਾਲਕ ਬਹਿੰਦਾ ਆ ਉਸ ਥਾਂ 'ਤੇ ਜਾ ਬੈਠੇ। ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਾਏ ਹੈ ਕੋਈ ਨਾ ਸਕੇ ਪਛਾਣੀ। ਕਿੱਡਾ ਵੱਡਾ ਅਹੁਦਾ ਮਿਲਿਆ ਕਿ ਰੱਬ ਅਤੇ ਕਬੀਰ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਕਿਤੇ ਬਾਬਾ ਨਾਮਦੇਵ ਜੀ ਕਹਿੰਦੇ ਨੇ, ਸਗਲ ਨਿੰਦਕ ਭਇਆ ਖੇਦ, ਨਾਮੇ ਨਾਰਾਇਣ ਨਾਹੀ ਭੇਦ। ਨਾਮਦੇਵ ਜੀ ਕਹਿੰਦੇ ਸਾਡੇ ਅਤੇ ਰੱਬ 'ਚ ਕੋਈ ਅੰਤਰ ਨਹੀਂ। ਕਿਤੇ ਰਵਿਦਾਸ ਜੀ ਕਹਿੰਦੇ ਵੀ ਮੈਂ ਅਤੇ ਰੱਬ ਇੱਕੋ ਗੱਲ ਆ। ਇਸ ਅਵਸਥਾ ਵਿੱਚ ਗਏ ਨੂੰ ਪ੍ਰਮਾਣਿਤ ਕਹਿੰਦੇ, ਇਹ ਪੂਰੇ ਨੇ ਸਾਰੇ। ਅਤੇ ਬਾਕੀ ਜਿੰਨੇ ਵੀ ਜੀਵ ਇਸ ਮਨੋਰਥ ਨੂੰ ਭੁੱਲ ਗਏ ਉਹ ਸੰਸਾਰ ਵਿੱਚ ਰਹਿ ਕੇ ਜੋ ਮਰਜ਼ੀ ਕਰੀ ਜਾਣ ਉਹ ਅਧੂਰੇ ਨੇ। ਜਿਵੇਂ ਅਕਸਰ ਇੱਕ ਸ਼ਬਦ ਵਰਤਿਆ ਜਾਂਦਾ, ਜਦੋਂ ਜੀਵ ਇਹ ਸਰੀਰ ਨੂੰ ਛੱਡ ਜਾਂਦਾ ਹੈ ਤਾਂ ਆਪਾਂ ਸਹਿ ਸੁਭਾਅ ਕਹਿੰਦੇ ਕਿ ਫਲਾਨਾ ਪੂਰਾ ਹੋ ਗਿਆ। ਮਹਾਰਾਜ ਕਹਿੰਦੇ ਪੂਰੇ ਕਦੋਂ ਹੁੰਦੇ ਹਾਂ ਅਸੀਂ, ਜਦੋਂ ਉਸ ਪੂਰੇ ਨੂੰ ਜਾ ਮਿਲਦੇ। ਇਹ ਕਾਜ ਸਵਾਸਾਂ ਦੇ ਰਹਿੰਦਿਆਂ ਰਹਿੰਦਿਆਂ ਕਰਨਾ ਹੁੰਦਾ। ਇਹ ਕਾਜ ਸਾਡਾ ਉਦੋਂ ਆਰੰਭ ਹੁੰਦਾ ਹੈ ਜਦੋਂ ਕੋਈ ਸਾਨੂੰ ਰੱਬ ਦਾ ਪਿਆਰਾ ਮਿਲਦਾ ਹੈ। ਜਿਸ ਤਰ੍ਹਾਂ ਅੱਜ ਆਪਾਂ ਕਾਫੀ ਬਾਣੀ ਵਿੱਚੋਂ ਸ਼ਬਦ ਸਰਵਣ ਕੀਤੇ ਅਤੇ ਸ਼ਬਦਾਂ ਦੇ ਅਸੀਂ ਜਿਹੜੇ ਅੰਤਰੀ ਭਾਵ ਨੇ ਉਹ ਨਾਲ ਪੱਲੇ ਦੇ ਬੰਨ੍ਹ ਕੇ ਲੈ ਕੇ ਜਾਣੇ ਨੇ।
ਜਿਸ ਤਰ੍ਹਾਂ ਗੁਰਮੁਖ ਪਹਿਲਾਂ ਸ਼ਬਦ ਪੜ੍ਹ ਰਹੇ ਸੀ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆ, ਅਤੇ ਹੋ ਸਕਦਾ ਹੈ ਇੱਕ ਤਾਂ ਗੁਰਬਾਣੀ ਵਿੱਚ ਭਗਤ ਸਾਹਿਬਾਨ ਬੈਠੇ ਹੀ ਨਹੀਂ, ਹੋ ਸਕਦਾ ਕੋਈ ਆਪਣੇ ਵਿੱਚ ਵੀ ਬੈਠਾ ਹੋਵੇ ਜਿਹੜਾ ਉਸ ਰੱਬੀ ਗਿਆਨ ਨੂੰ, ਉਸ ਗੂਝ ਗਿਆਨ ਨੂੰ ਆਪਣੇ ਅੰਦਰ ਲਕੋਈ ਬੈਠਾ ਹੋਵੇ, ਹੋ ਸਕਦਾ ਆ। ਪਰ ਐਸੇ ਪਿਆਰੇ ਦਾ ਭੇਤ, ਐਸੇ ਪਿਆਰੇ ਦਾ ਸੰਗ ਕਿਹਨੂੰ ਮਿਲਦਾ ਆ? ਜਿਵੇਂ ਪਾਤਸ਼ਾਹ ਦਾ ਵਚਨ ਆ ਨਾ ਗੁਰਬਾਣੀ 'ਚ, ਪੂਰਬ ਕਰਮ ਅੰਕੁਰ ਜਬ ਪ੍ਰਗਟਿਓ ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਐਸਾ ਗੁਰਮੁਖ ਮਿਲ ਜਾਂਦਾ ਆ ਫਿਰ ਸਾਡੇ ਮਨ ਦੀ ਕੀ ਅਵਸਥਾ ਬਣ ਜਾਂਦੀ ਆ? ਮਿਟਤ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਅਗਿਆਨਤਾ ਵਿੱਚ ਚੱਲਣ ਵਾਲਾ ਮਨ, ਅਗਿਆਨਤਾ ਦੇ ਹਨੇਰੇ ਵਿੱਚ ਚੱਲਣ ਵਾਲਾ ਮਨ ਗਿਆਨ ਵਿੱਚ ਪ੍ਰਵੇਸ਼ ਕਰ ਜਾਂਦਾ, ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਕਿਉਂਕਿ ਗੁਰਮੁਖ ਜਿਹੜੀ ਗੁਰਬਾਣੀ ਆ ਨਾ, ਸਾਨੂੰ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ ਅਤੇ ਪੜ੍ਹਦੇ ਵੀ ਆਪਾਂ, ਪਰ ਮਾਫ ਕਰਿਓ ਪੜ੍ਹਿਆ ਸਮਝ ਨਹੀਂ ਆਉਂਦੀ, ਪੜ੍ਹਿਆ ਨਾ ਹੀ ਭੇਦ। ਆਪਣੇ ਵਿੱਚ ਐਸੇ ਵੀ ਕੋਈ ਰੱਬੀ ਰੂਹਾਂ ਬੈਠੀਆਂ ਹੋਣੀਆਂ ਜਿਨ੍ਹਾਂ ਦੀ ਸਾਰੀ ਜ਼ਿੰਦਗੀ, ਸਾਰੀ ਉਮਰ, ਬਚਪਨ ਤੋਂ ਲੈ ਕੇ ਬੁਢਾਪੇ ਤੱਕ ਬਾਣੀ ਪੜ੍ਹਦਿਆਂ ਲੰਘੀ, ਪਰ ਉਹ ਗੱਲ ਕਿਸੇ ਕਿਸੇ ਨੂੰ ਸਮਝ ਆਈ ਹੋਣੀ ਹੈ ਜਿਹੜੀ ਗੱਲ ਗੁਰੂ ਜੀ ਸਮਝਾਉਣਾ ਚਾਹੁੰਦੇ ਆ। ਵੈਸੇ ਤਾਂ ਗੁਰਮੁਖਾਂ ਨੇ ਅੱਜ ਬੜੀ ਕਿਰਪਾ ਕੀਤੀ, ਜਿਹੜੇ ਭਾਈ ਸਾਹਿਬ ਗੁਰਦਾਸਪੁਰ ਤੋਂ ਆਏ ਸੀ ਕੀਰਤਨ ਵਾਲੇ, ਬੜੀ ਬਖਸ਼ਿਸ਼ ਉਹਨਾਂ ਨੇ ਕੀਤੀ, ਬੜਾ ਖੋਲ੍ਹ ਕੇ ਸਮਝਾਇਆ ਕਿ ਰਾਮ ਜਪੋ ਜੀ ਐਸੇ ਐਸੇ, ਕਿੰਨਾ ਉਹਨਾਂ ਨੇ ਆਪਾਂ ਨੂੰ ਬਾਣੀ ਦੇ ਸ਼ਬਦਾਂ ਰਾਹੀਂ ਸਮਝਾਇਆ। ਪਰ ਹੁਣ ਕੌਣ ਸਮਝੇ, ਔਖਾ ਕੰਮ। ਜੇ ਹੁਣ ਆਪਾਂ ਗੁਰੂ ਸਾਹਿਬਾਨਾਂ ਨੂੰ ਪੁੱਛਦੇ ਹਾਂ ਕਿ ਸਾਡਾ ਜਨਮ ਵਿਰਥਾ ਜਾ ਰਿਹਾ ਵਾ ਅਤੇ ਕਿਵੇਂ ਜਾ ਰਿਹਾ ਇਹ ਤੁਸੀਂ ਦੱਸੋ, ਅਤੇ ਗੁਰੂ ਜੀ ਸਾਨੂੰ ਸਪਸ਼ਟ ਜਿਹੇ ਸ਼ਬਦਾਂ 'ਚ ਕਹਿੰਦੇ ਨੇ, ਰਹਿਣ ਗਵਾਈ ਸੋਏ ਕਹਿ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਫਿਰ ਆਪਾਂ ਗੁਰੂ ਜੀ ਨੂੰ ਪੁੱਛਣਾ ਵੀ ਹੁਣ ਦੱਸੋ ਕਿਵੇਂ ਬਚਾ ਕਰੀਏ, ਫਿਰ ਗੁਰੂ ਜੀ ਕਿਰਪਾ ਕਰਦੇ ਨੇ, ਬੜੇ ਪਿਆਰ ਨਾਲ ਕਹਿੰਦੇ ਨੇ, ਦੇਖੋ ਆਪਾਂ ਭਾਵੇਂ ਜੋ ਮਰਜ਼ੀ ਕਰ ਰਹੇ ਹਾਂ ਸੰਸਾਰ 'ਚ, ਪਰ ਫਿਰ ਵੀ ਗੁਰੂ ਜੀ ਸਭ ਕੁਝ ਜਾਣਦੇ ਹੋਏ ਵੀ ਕਹਿ ਰਹੇ ਨੇ, ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਹੁਣ ਇਹ ਬਿਰਥਾ ਜਾਂਦਾ ਕਦੋਂ ਆ? ਜਦੋਂ ਅਸੀਂ ਰਾਮ ਦਾ ਸਿਮਰਨ ਨਹੀਂ ਕਰਦੇ। ਕਿਹਾ ਸੀ ਨਾ ਮਹਾਰਾਜ ਨੇ, ਅਵਰ ਕਾਜ ਤੇਰੇ ਕਿਤੇ ਨਾਕਾਮ, ਅਤੇ ਫਿਰ ਗੁਰੂ ਜੀ ਨੂੰ ਪੁੱਛਣਾ ਜੀ ਦੱਸੋ ਕਿਹੜਾ ਕਾਜ ਕਰੀਏ, ਇਹੋ ਜਿਹਾ ਕੋਈ ਹੁਕਮ ਕਰਿਓ ਜਿਹਦੇ ਸਾਨੂੰ ਅਰਥ ਨਾ ਕਰਨੇ ਪੈਣ। ਆਪਾਂ ਗੁਰੂ ਜੀ ਨੂੰ ਪੁੱਛਣਾ ਵੀ ਅਰਥ ਨਾ ਕਰਨੇ ਪੈਣ, ਸਪਸ਼ਟ ਜੇ ਲਫ਼ਜ਼ਾਂ 'ਚ ਕਹਿ ਦਿਓ। ਜਿਵੇਂ ਹੁਣ ਆਪਾਂ ਕਿਸੇ ਵੀਰ ਨੂੰ ਕਹੀਏ ਜੀ ਪਾਣੀ ਦਾ ਗਲਾਸ ਲਿਆਓ ਪੀਣਾ, ਇਹ ਤਾਂ ਕੋਈ ਅਰਥ ਨਹੀਂ ਬਣਦਾ। ਅਤੇ ਆਪਾਂ ਗੁਰੂ ਜੀ ਨੂੰ ਪੁੱਛਣਾ ਜੀ ਦੱਸੋ ਕਿਹੜਾ ਕਾਜ ਕਰੀਏ, ਗੁਰੂ ਜੀ ਕਹਿੰਦੇ ਰਾਮ ਸਿਮਰ ਰਾਮ ਸਿਮਰ, ਇਹੋ ਤੇਰੋ ਕਾਜ ਹੈ। ਸਮਝ ਆ ਗਈ ਗੱਲ? ਸਮਝਣਾ ਹੀ ਆ ਨਾ ਬਾਣੀ ਨੂੰ, ਗੱਲ ਤਾਂ ਸਮਝਣ 'ਤੇ ਖੜੀ ਆ। ਪੜ੍ਹਿਆ ਨਾ ਹੀ ਭੇਦ ਬੁੱਝਿਆ ਪਾਵਣਿਆ, ਬੁੱਝਣਾ ਗੱਲ। ਮਹਾਰਾਜ ਨੇ ਇਹੀ ਕਿਹਾ ਸੀ ਨਾ ਆਪਾਂ ਨੂੰ, ਪੁਰਖ ਮੇ ਨਾਰ ਨਾਰ ਮੇ ਪੁਰਖਾ ਬੁੱਝੋ ਬ੍ਰਹਮ ਗਿਆਨੀ, ਧੁਨ ਮਹਿ ਧਿਆਨ ਧਿਆਨ ਮਹਿ ਜਾਣਿਆ ਗੁਰਮੁਖ ਅਕਥ ਕਹਾਣੀ। ਬੁੱਝਣਾ ਹੀ ਸੀ ਨਾ ਗੱਲ ਨੂੰ, ਜਿਨ੍ਹਾਂ ਨੇ ਬੁੱਝ ਲਿਆ ਅਤੇ ਉਹ ਦੇਖੋ ਅੱਜ ਬਾਣੀ ਦੇ ਵਿੱਚ ਬੈਠੇ ਨੇ। ਜਿਵੇਂ ਵੀਰ ਜੀ ਹੋਣੀ ਪਹਿਲਾਂ ਦੱਸ ਕੇ ਗਏ ਨਾ ਕਿ ਧੰਨ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ, ਬੇਸ਼ੱਕ ਉਹ ਬ੍ਰਹਮ ਸਰੂਪ ਸਨ ਪਰ ਸੰਸਾਰ ਵਿੱਚ ਜਦੋਂ ਧੰਨ ਗੁਰੂ ਨਾਨਕ ਦੇਵ ਜੀ ਆਪ ਵਿਚਰਦੇ ਸਨ ਉਸ ਸਮੇਂ ਕੁਝ ਭਗਤਾਂ ਦਾ ਸੰਗ ਹੋਇਆ ਪਰ ਸਾਰਿਆਂ ਦਾ ਨਹੀਂ। ਵੈਸੇ ਅੰਦਰੋਂ ਭਾਵੇਂ ਇੱਕ ਜੋਤ ਹੋ ਚੁੱਕੇ ਸੀ ਪਰ ਗੁਰੂ ਅਰਜਨ ਦੇਵ ਜੀ ਸਰੀਰ ਕਰਕੇ ਕਿਸੇ ਵੀ ਭਗਤ ਨੂੰ, ਸਿਰਫ ਇੱਕ ਭਗਤ ਸੂਰਦਾਸ ਜੀ ਨੂੰ ਮਿਲੇ ਸਨ। ਅਤੇ ਦੇਖੋ ਉਹਨਾਂ ਦੀ ਉਹ ਬਾਣੀ, ਉਹ ਰੱਬੀ ਬਾਣੀ, ਉਹ ਸੱਚ ਦੀ ਸਿਫਤ ਸਲਾਹ, ਮਾਲਕ ਦੀ ਉਸਤਤ ਉਹਨਾਂ ਨੇ ਸਾਨੂੰ ਲਿਖ ਕੇ ਦੇ ਦਿੱਤੀ।
ਜਿੱਥੇ ਜਾ ਕੇ ਭਗਤ ਇੱਕਮਿੱਕ ਹੋ ਗਏ, ਜਿੱਥੇ ਜਾ ਕੇ ਉਹ ਅਵਸਥਾ ਬਣ ਗਈ, ਜਿਉਂ ਜਲ ਮੇਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਜਿੱਥੇ ਉਹਨਾਂ ਦੇ ਮਨ ਦੀ ਇਹ ਅਵਸਥਾ ਬਣੀ, ਜਿੱਥੇ ਸਾਰੇ ਇੱਕ ਹੋ ਗਏ ਜਾ ਕੇ, ਉਹ ਜਿਹੜੇ ਭਗਤ ਇੱਕ ਹੋਏ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਅੱਜ ਥਾਂ ਮਿਲ ਗਈ। ਅਤੇ ਕਿੱਡਾ ਵੱਡਾ ਅਹੁਦਾ ਮਿਲ ਗਿਆ, ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਾਈਆਂ ਮੇਰਾ ਮਾਥੇ ਛਤਰ ਧਰੇ। ਐਡਾ ਵੱਡਾ ਛਤਰ ਗੁਰੂ ਦਾ ਖਿਤਾਬ ਦੇ ਦਿੱਤਾ, ਭਾਵੇਂ ਕਿਸੇ ਨੂੰ ਜਲਾਹਾ ਕਿਹਾ ਜਾਂਦਾ ਸੀ, ਕਿਸੇ ਨੂੰ ਛੀਂਬਾ ਕਿਹਾ ਜਾਂਦਾ ਸੀ, ਕਿਸੇ ਨੂੰ ਚਮਾਰ ਕਿਹਾ ਜਾਂਦਾ ਸੀ, ਕਿਸੇ ਨੂੰ ਕਸਾਈ ਸਦਨੇ ਵਰਗਿਆ, ਪਰ ਉਹਨਾਂ ਨੇ ਐਸਾ ਇੱਕ ਕਾਜ ਕਰ ਲਿਆ ਜਿਹੜੇ ਕਾਜ ਨੇ ਉਹਨਾਂ ਨੂੰ ਗੁਰੂ ਦੀ ਪਦਵੀ 'ਤੇ ਲੈ ਜਾਂਦਾ। ਕਿਉਂਕਿ ਪਾਤਸ਼ਾਹ ਨੇ ਆਪਣੇ ਅਤੇ ਗੁਰਸਿੱਖ ਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਰੱਖਿਆ, ਕੋਈ ਵੀ ਫਰਕ ਨਹੀਂ ਰੱਖਿਆ, ਸਾਰਾ ਭੇਦ ਲਿਖ ਕੇ ਦੇ ਦਿੱਤਾ। ਅਤੇ ਮਹਾਰਾਜ ਨੇ ਇਹ ਵੀ ਨਾਲ ਸਪਸ਼ਟ ਕਰ ਦਿੱਤਾ ਕਿ ਸ਼ਬਦਾਂ ਮਾਹੇ ਵਖਾਣੀਏ ਬਿਰਲਾ ਤਾਂ ਬੁਝੇ ਕੋਈ, ਕਹਿੰਦੇ ਕੋਈ ਕੋਈ ਬੁਝੇਗਾ। ਅਤੇ ਹੋ ਸਕਦਾ ਆਪਾਂ ਵੇਖ ਲਈਏ ਕੋਈ ਬੈਠਾ ਹੋਵੇ ਆਪਣੇ ਵਿੱਚ ਐਸਾ ਜਿਹਨੇ ਬੁਝ ਲਿਆ ਹੋਵੇ, ਜਿਹਨੂੰ ਪਤਾ ਹੋਵੇ ਇਸ ਗੱਲ ਦਾ ਕਿ ਗੁਰੂ ਜੀ ਕੀ ਕਹਿਣਾ ਚਾਹੁੰਦੇ ਨੇ। ਕਿਤੇ ਪਤਾ ਹੀ ਲੱਗ ਜੇ ਸਾਨੂੰ ਵੀ ਅਸੀਂ ਕਿਤੇ ਕੋਈ ਐਸਾ ਰਸਤਾ ਧਰਮ ਦੇ ਨਾਂ 'ਤੇ ਅਖਤਿਆਰ ਤਾਂ ਨਹੀਂ ਕਰੀ ਬੈਠੇ ਜਿਹੜਾ ਸਾਡੇ ਘਰ ਨੂੰ ਨਹੀਂ ਜਾਂਦਾ। ਗੱਲ ਤਾਂ ਮਹਾਰਾਜ ਕਹਿੰਦੇ ਇਹ ਵਿਚਾਰਨ ਵਾਲੀ ਸੀ ਕਿ ਚਿੰਤਾ ਤਾਂ ਕੀ ਕੀਜੀਏ, ਜੋ ਅਨਹੋਣੀ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਫਿਰਨੀ ਹੋਏ। ਚਿੰਤਾ ਤਾਂ ਇਹ ਕਰਨੀ ਸੀ, ਜਿੰਨੇ ਵੀ ਅਸੀਂ ਧਰਮ ਦੇ ਕਾਜ ਕਰਦੇ ਹਾਂ, ਧਰਮ ਨੂੰ ਮੁੱਖ ਰੱਖ ਕੇ, ਪਰਮੇਸ਼ਰ ਨੂੰ ਮੁੱਖ ਰੱਖ ਕੇ, ਚਾਹੇ ਅਸੀਂ ਕੀਰਤਨ ਕਰੀਏ, ਕਥਾ ਕਰੀਏ, ਢਾਡੀ ਵਾਰਾਂ, ਕਵੀਸ਼ਰ, ਕੋਈ ਵੀ ਕੰਮ ਕਰੀਏ, ਪਰ ਇਹ ਸਾਰੇ ਕਰਮਾਂ ਵਿੱਚੋਂ ਜਿਹੜੇ ਧਰਮ ਦੇ ਕਰਮ ਨੇ ਇਹਨਾਂ ਵਿੱਚੋਂ ਬਸ ਇੱਕ ਗੱਲ ਨੂੰ ਹੀ ਅਸੀਂ ਪੱਲੇ ਬੰਨਣਾ ਹੁੰਦਾ ਆ, ਉਹ ਕਿਹੜੇ ਬਚਨ ਨੂੰ ਕਿ ਵਾਹ ਵਾਹ ਵਾਰੀ ਆਈ ਆ ਮੁੜੇ, ਮਾਨਸ ਜਨਮ ਮਿਲ ਗਿਆ ਅਤੇ ਪਰਮੇਸ਼ੁਰ ਨੂੰ ਮਿਲਣ ਦੀ ਵਾਰੀ ਮਿਲ ਗਈ। ਜਿਸ ਮਾਲਕ ਨੂੰ ਮਿਲਣ ਦੀ ਵਾਰੀ ਮਿਲੀ ਸੀ, ਗੁਰੂ ਅਮਰਦਾਸ ਜੀ ਕਹਿੰਦੇ ਵਾਸ ਦਿਓ ਤੁਧ ਵਿਸਰਿਆ, ਉਹ ਮਾਲਕ ਵਿਸਰ ਗਿਆ। ਇਹ ਵੇਲਾ ਨਾ ਲੈਸੇ ਮੂੜੇ ਫਿਰ ਤੂੰ ਜੰਮ ਕੇ ਵੱਸ ਪਿਆ। ਜੇ ਇਹ ਵੇਲਾ ਲੰਘ ਗਿਆ, ਨਾ ਉਸ ਮਾਲਕ ਦਾ ਭੇਤ ਆ ਸਕਿਆ ਕਿ ਉਹ ਰਹਿੰਦਾ ਕਿੱਥੇ ਆ, ਉਹਦਾ ਰੂਪ ਰੰਗ ਕਿਹੋ ਜਿਹਾ ਆ, ਜਿਹੜਾ ਉਹਨੂੰ ਮਿਲ ਲੈਂਦਾ ਉਹਦੇ ਮਨ ਦੀ ਅਵਸਥਾ ਕੀ ਹੁੰਦੀ ਹੈ, ਉਹਦੇ ਜੀਵਨ ਦੇ ਵਿੱਚ ਕੀ ਤਬਦੀਲੀ ਆ ਜਾਂਦੀ ਹੈ। ਜੇ ਉਹ ਅਵਸਥਾ ਸਾਡੇ ਮਨ ਨੂੰ ਮਿਲ ਜਾਂਦੀ ਆ ਤਾਂ ਸਾਡਾ ਆਉਣਾ ਸਫਲ ਹੋ ਜਾਂਦਾ ਹੈ ਸੰਸਾਰ 'ਤੇ। ਜੇ ਉਸ ਕਾਰਜ ਤੋਂ ਮਨ ਸਾਡਾ ਵਾਂਝ ਆਇਆ ਤਾਂ ਮਹਾਰਾਜ ਕਹਿੰਦੇ ਇਹ ਜੀਵਨ ਪਹਿਲਾਂ ਵੀ ਕਈ ਵਾਰ ਸਾਨੂੰ ਮਿਲਿਆ, ਪਤਾ ਨਹੀਂ ਕਿੰਨੇ ਕੁ ਵਾਰ ਅਸੀਂ ਇਹ ਮਾਨਸ ਜਨਮ ਲਿਆ, ਕਦੇ ਕਿਸੇ ਜੂਨ ਵਿੱਚ, ਕਦੇ ਕਿਸੇ ਜੂਨ ਵਿੱਚ, ਬੜਾ ਲੰਮਾ ਦੁੱਖ ਆ। ਅਤੇ ਅਕਸਰ ਹੀ ਭਾਈ ਸਾਹਿਬ ਜੀ ਹੋਣਾਂ ਨਾਲ ਸਾਡੀਆਂ ਵਿਚਾਰਾਂ ਹੁੰਦੀਆਂ ਰਹਿੰਦੀਆਂ। ਇੱਕ ਮੈਂ ਬੇਨਤੀ ਵਿੱਚ ਹੋਰ ਕਰਜਾ ਹੈ ਤਾਂ ਗੱਲ ਬਾਣੀ ਤੋਂ ਬਾਹਰ, ਦੋ ਕੁ ਮਹੀਨੇ ਤੋਂ ਭਾਈ ਸਾਹਿਬ ਜੀ ਦਾ ਸੰਗ ਹੋਇਆ, ਕਿਉਂਕਿ ਅਸੀਂ ਉੱਥੇ ਰਹਿੰਦੇ ਸੀ, ਬਾਹਰ ਡਿਊਟੀ ਕਰਦੇ ਹਾਂ, ਅਤੇ ਕਿਸੇ ਸਮੇਂ ਦੁਬਈ ਵੀ ਜਾਂਦੇ ਰਹੇ ਹਾਂ। ਉੱਥੇ ਕਿਤੇ ਦਰਸ਼ਨ ਹੋਏ ਸੀ ਗੁਰਮੁਖਾਂ ਦੇ, ਪਰ ਮਿਲਾਪ ਨਹੀਂ, ਦੂਰੋਂ ਦਰਸ਼ਨ ਹੋਏ ਸੀ। ਮਾਲਕ ਨੇ ਕਿਰਪਾ ਕੀਤੀ, ਦੋ ਤਿੰਨ ਮਹੀਨੇ ਪਹਿਲਾਂ ਸਾਡੇ ਸਤਿਕਾਰਯੋਗ ਭਾਈ ਸਾਹਿਬ ਜੀ, ਭਾਈ ਸੋਮਾ ਸਿੰਘ ਜੀ, ਇਹਨਾਂ ਨਾਲ ਮਿਲਾਪ ਹੋਇਆ। ਮਿਲਾਪ ਹੋਇਆ ਅਤੇ ਕੁਝ ਵਿਚਾਰਾਂ ਚੱਲ ਪਈਆਂ, ਅਤੇ ਇੱਕ ਦਿਨ ਮਾਲਕ ਨੇ ਕਿਰਪਾ ਕਰਕੇ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਇਹਨਾਂ ਦੇ ਪਿੰਡ ਗਏ, ਕੁਝ ਵਿਚਾਰਾਂ ਚੱਲੀਆਂ। ਜਦੋਂ ਵਿਚਾਰਾਂ ਚੱਲੀਆਂ ਤਾਂ ਉਹ ਕੁਝ ਮਿਲਿਆ ਜਿਹੜਾ 14-15 ਸਾਲ ਪ੍ਰਚਾਰ ਕਰਦਿਆਂ ਨੂੰ ਹੋ ਗਏ, 10-12 ਕੰਟਰੀਆਂ 'ਚ ਗੇੜੇ ਕੱਢੇ ਆਏ। ਅਕਸਰ
ਧਰਮ ਦੀ ਲਾਈਨ ਜੀਵ ਬਹੁਤੇ ਤਾਂ ਅਖਤਿਆਰ ਕਰਦੇ ਨੇ ਕਿ ਚਲੋ ਬਾਹਰਲੇ ਵੀਜੇ ਵੂਜੇ ਜਲਦੀ ਲੱਗ ਜਾਂਦੇ ਆ, ਉਹ ਵੀ ਸਭ ਕੁਝ ਕਰ ਕਰਕੇ ਦੇਖ ਲਿਆ, ਪਰ ਜਿਹੜਾ ਅਸਲ ਗੁਰਬਾਣੀ ਦਾ ਉਹ ਗੂਜ ਗਿਆਨ, ਕਿਉਂਕਿ ਪਾਤਸ਼ਾਹ ਦਾ ਹੁਕਮ ਹੈ ਨਾ, ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਏ, ਜਿੱਥੇ ਵਿਚਾਰ ਦੀ ਗੱਲ ਆਈ ਉੱਥੇ ਵਿਰਲਾ ਜ਼ਰੂਰ ਲਿਖਿਆ ਆ, ਜਿੱਥੇ ਮਿਲਾਪ ਦੀ ਗੱਲ ਆਈ ਆ ਉੱਥੇ ਗੁਰੂ ਜੀ ਕੋਟਣ ਮੇ ਨਾਨਕ ਕੋ ਨਾਰਾਇਣ ਜਿਹ ਚੀਤ, ਜਿੱਥੇ ਪ੍ਰਾਪਤੀ ਦੀ ਗੱਲ ਆਈ ਆ, ਖੋਜ ਦੀ ਗੱਲ ਆਈ ਆ, ਉੱਥੇ ਵਿਰਲਾ ਸ਼ਬਦ ਵਰਤਿਆ ਵਾ। ਅਤੇ ਐਸੀ ਸੂਝ ਬੂਝ ਰੱਖਣ ਵਾਲੇ, ਉਹ ਗੁੱਝਾ ਗਿਆਨ ਰੱਖਣ ਵਾਲੇ ਗੁਰਮੁਖਾਂ ਦਾ ਸੰਗ ਹੋਇਆ। ਕਾਰਨ ਇਹ ਹੁੰਦਾ ਗੁਰਮੁਖੋ, ਜਦੋਂ ਆਪਾਂ ਕਿਸੇ ਨੂੰ ਬਚਪਨ ਤੋਂ ਜਾਣਦੇ ਹੋਈਏ ਨਾ, ਕਿਸੇ ਦੇ ਨਾਲ ਪੜ੍ਹਦੇ ਹੋਈਏ ਜਾਂ ਕੋਈ ਘਰ ਦਾ ਮੈਂਬਰ ਹੋਵੇ, ਤਾਂ ਇਹ ਸੱਚਾਈ ਆ ਗੁਰਮੁਖੋ, ਅਸੀਂ ਉਹ ਜਿਹੜੇ ਨਜ਼ਦੀਕ ਵਿਚਰਨ ਵਾਲੇ, ਕੋਲੇ ਰਹਿਣ ਵਾਲੇ ਜਾਂ ਸੱਜਣ ਮਿੱਤਰ ਭੈਣ ਭਰਾ, ਅਸੀਂ ਹਮੇਸ਼ਾ ਹਰ ਇੱਕ ਚੀਜ਼ ਦੀ ਪ੍ਰਾਪਤੀ ਕਰ ਲਾਂਗੇ, ਪਰ ਇੱਕ ਗਿਆਨ ਤੋਂ ਵਾਂਝੇ ਰਹਿ ਜਾਂਦੇ। ਜੇ ਇਤਿਹਾਸ ਵਿੱਚ ਝਾਤ ਮਾਰੀਏ ਤਾਂ ਗੁਰੂ ਨਾਨਕ ਦੇਵ ਜੀ ਦੇ ਘਰ ਦੇ ਮੈਂਬਰ, ਬਲੱਡ ਰਿਲੇਸ਼ਨ ਕਹਿ ਲਓ, ਉਹ ਅਸਲ ਮੈਂ ਗਿਆਨ ਤੋਂ ਵਾਂਝੇ ਸੀ। ਇੰਨਾ ਕੁ ਪਤਾ ਸੀ ਕਿ ਗੁਰੂ ਨਾਨਕ ਸਾਹਿਬ ਸਾਡਾ ਬੇਟਾ ਆ, ਕਿਸੇ ਨੂੰ ਇਹ ਪਤਾ ਸੀ ਕਿ ਮੇਰੇ ਸਿਰ ਦਾ ਸਾਈਂ ਆ, ਕਿਸੇ ਨੂੰ ਇਹ ਪਤਾ ਸੀ ਕਿ ਸਾਡੇ ਪਿਤਾ ਜੀ ਆ, ਕਿਸੇ ਨੂੰ ਇਹ ਪਤਾ ਸੀ ਕਿ ਸਾਡਾ ਭਾਈ ਆ, ਪਰ ਇਹ ਗੱਲ ਦਾ ਪਤਾ ਕਿਸੇ ਨੂੰ ਲੱਗਾ? ਉਹ ਜਿਨ੍ਹਾਂ ਵਿੱਚੋਂ ਬੇਬੇ ਨਾਨਕੀ ਸੀ, ਜਾਂ ਕੁਝ ਰਾਏ ਬਲਾਰ ਵਰਗੇ, ਜਾਂ ਬਾਲਾ ਮਰਦਾਨਾ ਜੀ ਵਰਗੇ। ਚਲੋ ਹੁਣ ਤਾਂ ਭਾਵੇਂ ਸਾਰੇ ਜਗਤ ਨੂੰ ਪਤਾ ਲੱਗ ਗਿਆ ਕਿ ਜਾਹਰ ਪੀਰ ਜਗਤ ਗੁਰ ਬਾਬਾ, ਕਿਉਂਕਿ ਕਈ ਵਾਰ ਕਦਰ ਬਾਅਦ ਵਿੱਚ ਪੈਂਦੀ ਹੈ ਜਦੋਂ ਜੀਵ ਦੇਹ ਕਰਕੇ ਚਲਾ ਜਾਂਦਾ ਹੈ। ਇਸੇ ਤਰ੍ਹਾਂ ਹੀ ਗੁਰਬਾਣੀ ਦੀਆਂ ਕੁਝ ਵਿਚਾਰਾਂ ਜਦੋਂ ਗੁਰਮੁਖਾਂ ਨਾਲ ਹੋਈਆਂ ਤਾਂ ਕਾਫੀ ਐਸਾ ਗਿਆਨ ਦਾ ਚਾਨਣ ਹੋਇਆ, ਕਿਉਂਕਿ ਬੜਾ ਲੰਮਾ ਚੌੜਾ ਹੈ ਗਿਆਨ ਆ, ਉਹ ਤਾਂ ਨਹੀਂ ਮਾਂ ਆਪ ਜੀ ਨਾਲ ਸਾਂਝ ਪਾ ਸਕਦਾ। ਪਰ ਇੰਨੀ ਜ਼ਰੂਰ ਬੇਨਤੀ ਕਰੂੰਗਾ ਕਿ ਜਦੋਂ ਵੀ ਕਿਤੇ ਤੁਹਾਡਾ ਸਮਾਂ ਬਣੇ ਤਾਂ ਭਾਈ ਸਾਹਿਬ ਜੀ ਹੁਣਾਂ ਨੂੰ ਤੁਸੀਂ ਬੈਠ ਕੇ ਪੁੱਛਿਓ ਜ਼ਰੂਰ, ਕਿਤੇ ਇਹਨਾਂ ਨੂੰ ਇਕੱਲਾ ਆਪਾਂ ਸਟੇਟ ਸੈਕਟਰੀ ਨਾ ਸਮਝ ਲਈਏ ਕਿ ਇਹ ਤਾਂ ਇਹੀ ਕਹਿਣ ਯੋਗ ਆ ਕਿ ਭਾਈ ਅਮਰਜੀਤ ਸਿੰਘ ਜੀ ਯੂਕੇ ਵਾਲੇ ਹੁਣ ਕਥਾ ਕਰਨਗੇ, ਹੁਣ ਕੀਰਤਨ ਕਰਨਗੇ। ਆਪਾਂ ਜ਼ਰੂਰ ਇਹਨਾਂ ਨਾਲ ਬਹਿ ਕੇ ਕੁਝ ਗੁਰਮਤ ਦੀਆਂ ਸਾਂਝ ਪਾਈਏ, ਕੁਝ ਸਿੱਖੀਏ, ਕਿਉਂਕਿ ਅਸੀਂ ਹਮੇਸ਼ਾ ਜੀਵ ਨੂੰ ਬਾਹਰੋਂ ਵੇਖਦੇ ਹਾਂ ਸਰੀਰ ਕਰਕੇ, ਅਤੇ ਜਾਂ ਇੱਕ ਇਹ ਹੁੰਦਾ ਕਿ ਇਹਨਾਂ ਨੂੰ ਤਾਂ ਜਾਣਦੇ ਤਾਂ ਇੱਥੇ ਰਹਿੰਦੇ ਆ, ਸਾਡੇ ਗੁਆਂਢੀ ਆ, ਬਹੁਤ ਪੁਰਾਣਾ ਜਾਣਦੇ, ਸਾਡੇ ਹੱਥਾਂ 'ਚ ਤਾਂ ਵੱਡਾ ਹੋਇਆ ਹੈ, ਜਾਣਦੇ ਹਾਂ। ਇਸੇ ਕਰਕੇ ਗੁਰਮੁਖੋ ਆਪਾਂ ਸਿਰਫ ਗਿਆਨ ਲੈਣਾ ਹੈ, ਅਤੇ ਗਿਆਨ ਨਾਲ ਕਰਨਾ ਕੀ ਆ, ਗਿਆਨ ਰਤਨ ਮਨ ਮਾਂਜੀਏ ਬਹੁਰ ਨਾ ਮੈਲਾ ਹੋਏ, ਇਹ ਮਨ ਨੂੰ ਹੀ ਸਾਫ਼ ਕਰਨਾ ਆ। ਆ ਜਿਹੜਾ ਮਹਾਂਕੁੰਭ ਆ ਨਾ, ਜਾਂ ਸਤਸਰ ਸੰਗਤ ਜਿਹਨੂੰ ਕਹਿਤਾ, ਇਹਨੂੰ ਸਰੋਵਰ ਕਹਿ ਦਿੱਤਾ, ਸੱਚ ਦਾ ਸਰੋਵਰ, ਜਿੱਥੇ ਆ ਕੇ ਸਾਡੇ ਮਨ ਨੇ ਇਸ਼ਨਾਨ ਕਰਨਾ ਆ, ਕਿਉਂਕਿ ਤਨ ਦਾ ਇਸ਼ਨਾਨ ਤਾਂ ਕੋਈ ਘਰੋਂ ਘਰ ਆਉਂਦਾ, ਕੋਈ ਬਾਹਰ ਜਾ ਆਉਂਦਾ ਸਰੋਵਰਾਂ 'ਤੇ। ਪਰ ਗੁਰੂ ਜੀ ਨੇ ਆਪਾਂ ਨੂੰ ਇਹ ਗੱਲ ਸਮਝਾ ਦਿੱਤੀ, ਜਿਵੇਂ ਭਗਤ ਨਾਮਦੇਵ ਜੀ ਦੇਖੋ ਕਿੱਡੀ ਕਿਰਪਾ ਕਰਦੇ ਨੇ, ਕਹਿੰਦੇ ਤੀਰਥ ਦੇਖ ਨਾ ਜਲ ਮੇ ਪੈਸੋ, ਜੀ ਜੰਤ ਨਾ ਸਤਾਵੋ ਗੋ, ਅੱਠ ਸੱਠ ਤੀਰਥ ਗੁਰੂ ਬਤਾਇਆ, ਘੱਟ ਹੀ ਭੀਤਰ ਨਾਵੋ। ਉਹ ਗਿਆਨ ਰੂਪੀ ਤੀਰਥ ਜਿਹੜਾ ਗੁਰਬਾਣੀ ਵਿੱਚ, ਅਤੇ ਗੁਰਬਾਣੀ ਗੁਰੂ ਜੀ ਸਾਨੂੰ ਹੁਕਮ ਕਰਦੇ ਨੇ, ਉਹ ਤੁਹਾਡੇ ਅੰਦਰ ਆ, ਕਿਉਂਕਿ ਗੁਰਬਾਣੀ ਅੰਦਰਲਾ ਭੇਦ ਦੇ ਰਹੀ, ਅੰਦਰਲਾ ਗਿਆ। ਅੰਤਰ ਕੀ ਗੱਤ ਜਾਣੀਏ, ਗੁਰੂ ਰਾਮਦਾਸ ਜੀ ਕਿਰਪਾ ਕਰਦੇ ਨੇ, ਗੁਰ ਮਿਲੀਏ ਸ਼ੰਕ ਉਤਾਰ। ਅਤੇ ਉਸ ਗਿਆਨ ਨੂੰ ਆਪਾਂ ਲੈਣ ਦਾ ਯਤਨ ਕਰਨਾ ਹੈ, ਤਾਂ ਕਿ ਸਾਨੂੰ ਇਹ ਸੋਝੀ ਆ ਜਾਏ ਕਿ ਇਹ ਸੰਸਾਰ ਸਾਗਰ ਦੇ ਵਿੱਚੋਂ, ਇਹ ਭਵ ਸਾਗਰ ਦੇ ਵਿੱਚੋਂ ਅਸੀਂ ਨਿਕਲਣਾ ਕਿਵੇਂ ਆ, ਕਿਉਂਕਿ ਜਿਨ੍ਹਾਂ ਦਾ ਅੱਜ ਆਪਾਂ ਸੰਗ ਕਰ ਰਹੇ ਨੇ ਸਾਰੇ ਨਿਕਲ ਚੁੱਕੇ ਆ। ਵੇਖੋ ਆਪਾਂ ਇਹ ਗੱਲ ਕਦੇ ਵੀ ਹਿੱਕ ਠੋਕ ਕੇ ਨਹੀਂ ਕਹਿ ਸਕਦੇ ਕਿ ਜੰਮ ਸਾਡੇ ਲਾਗੇ ਨਹੀਂ ਆਉਣਗੇ ਜੀ, ਹੈ ਤਾਂ ਆਪਾਂ ਵੀ ਗੁਰਸਿੱਖ ਹਾਂ, ਆ ਦੇਖੋ ਸਾਰਾ ਗੁਰਸਿੱਖਾਂ ਵਾਲਾ ਹਿਸਾਬ ਕਿਤਾਬ ਬਾਣਾ ਵੀ ਪਾਇਆ, ਪਰ ਇਹ ਗੱਲ ਨਹੀਂ ਅਸੀਂ ਕਹਿ ਸਕਦੇ ਜਿਹੜੀ ਰਵਿਦਾਸ ਜੀ ਕਹੀ ਜਾਂਦੇ ਆ ਨਾ, ਕਿ ਮੇਰਾ ਤਾਂ ਜਮਾਦਾਨ ਲੈਣਾ ਦੇਣਾ ਨਹੀਂ ਰਹਿ ਗਿਆ। ਇਹ ਗੱਲ ਆਪਾਂ ਨਹੀਂ ਕਹਿ ਸਕਦੇ ਕਿ ਰਵਿਦਾਸ ਜਪੇ ਰਾਮ ਨਾਮ ਮੋਹਿ ਜਮ ਸਿਓ ਨਾਹੀ ਕੰਮ, ਕਿਉਂਕਿ ਆਪਾਂ ਰਾਮ ਰਾਮ ਜਪਦੇ ਨਹੀਂ, ਆਪਾਂ ਨੂੰ ਤਾਂ ਜਮਾਂ ਨੇ ਫੜਨਾ ਹੀ ਫੜਨਾ।
ਤੇ ਪਹਿਲਾਂ ਗੁਰਮੁਖ ਦੱਸ ਗਏ ਨੇ ਕਿ ਆਹ ਜਿਹੜਾ ਪੰਜਾਂ ਤੱਤਾਂ ਦਾ ਸਰੀਰ ਆ, ਇਹਦੀਆਂ ਤਿੰਨ ਅਵਸਥਾਵਾਂ ਨੇ। ਕੋਈ ਇਹਨੂੰ ਮਿੱਟੀ 'ਚ ਗੱਡ ਦਿੰਦਾ ਆ, ਕੋਈ ਅੱਗ ਦੇ ਵਿੱਚ, ਤਾਂ ਕੋਈ ਜੰਗਲਾਂ 'ਚ। ਚਲੋ ਜੰਗਲਾਂ ਵਾਲਾ ਤਾਂ ਕੰਮ ਨਹੀਂ ਰਹਿ ਗਿਆ, ਹੁਣ ਪਾਣੀ 'ਚ ਰੋੜ ਦਿੰਦੇ ਆ, ਕਿਉਂਕਿ ਸਮੇਂ ਨਾਲ ਸਿਸਟਮ ਬਦਲ ਜਾਂਦਾ ਹੈ, ਜਾਂਦਾ ਫਿਰ ਉਹ ਜਾਨਵਰਾਂ ਦੇ ਮੁੱਖ 'ਚ ਹੀ ਆ। ਇਹ ਦੇਖੋ ਭਗਤ ਜਿਹੜੀ ਗੱਲ ਆਪਾਂ ਨੂੰ ਕਹਿ ਰਹੇ ਆ, ਰਵਿਦਾਸ ਜੀ ਕਹਿ ਰਹੇ ਆ, ਕਬੀਰ ਜੀ ਕਹਿ ਰਹੇ ਆ ਕਿ ਮੈਂ ਹੁਣ ਮਰਨਾ ਹੀ ਨਹੀਂ, ਕਹਿੰਦੇ ਮੈਂ ਨਾ ਮਰੂੰ ਮਰਬੋ ਸੰਸਾਰਾ, ਅਬ ਮੋਹੇ ਮਿਲਿਓ ਹੈ ਜੀ ਵਾਵਣ ਹਾਰਾ, ਮਿਲ ਗਿਆ ਰੱਬ। ਵੇਖੋ ਕਿੰਨੇ ਮਾਨ ਨਾਲ ਇਹ ਗੱਲ ਕਹਿ ਰਹੇ। ਗੁਰੂ ਅਮਰਦਾਸ ਜੀ ਦੇਖੋ ਰੋਜ਼ਾਨਾ ਕਹਿੰਦੇ ਨੇ, ਆਮ ਕਰਕੇ ਅਸੀਂ ਕਹਿੰਦੇ ਹਾਂ ਜੀ ਹੁਣ ਭੋਗ ਪਾ ਦਿਓ ਅਤੇ ਆਨੰਦ ਸਾਹਿਬ ਪੜ੍ਹ ਦਿਓ, ਭੋਗ ਪਾ ਦਿਓ, ਬਹੁਤ ਟਾਈਮ ਹੋ ਗਿਆ, ਕਿਉਂਕਿ ਬਾਣੀ ਨੂੰ ਅਕਸਰ ਹੀ ਭੋਗ ਲਈ ਰੱਖ ਗਿਆ, ਇਸ ਬਾਣੀ ਨੂੰ ਭੋਗ ਲਈ। ਅਤੇ ਉੱਥੇ ਜਿਹੜੇ ਉਹਨਾਂ ਦੇ ਪਾਵਨ ਬਚਨ ਨੇ, ਜਿਹੜਾ ਉਹਨਾਂ ਨੇ ਬਹੁਤ ਵੱਡੀ ਉਮਰ ਦੇ ਵਿੱਚ ਘਾਲਣਾ ਘਾਲ ਕੇ 12 ਸਾਲ ਸੇਵਾ ਗੁਰੂ ਦੀ ਕਰਕੇ ਉਹ ਅਵਸਥਾ ਨੂੰ ਪ੍ਰਾਪਤ ਕੀਤਾ, ਅਤੇ ਬੜੇ ਚਾਅ ਅਤੇ ਪਿਆਰ ਨਾਲ ਕਹਿੰਦੇ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਪਾਂ ਥੋੜ੍ਹਾ ਕਹਿ ਲਾਂਗੇ, ਹੁਣ ਮੈਂ ਥੋੜ੍ਹਾ ਆਪਦੀ ਮਾਤਾ ਨੂੰ ਕਹਿ ਲੂੰਗਾ ਕਿ ਮੈਂ ਪਾਇਆ, ਮੈਂ ਤਾਂ ਲਿਖਿਆ ਪੜ੍ਹ ਸਕਦਾ, ਗਲਤ ਪੜ੍ਹ ਦੂੰ ਸਹੀ ਪੜ੍ਹ ਦੂੰ। ਇਹ ਸਾਰੀ ਬਾਣੀ ਉਹਨਾਂ ਦੀ ਆ ਜਿਨ੍ਹਾਂ ਨੇ ਇਹ ਜੀਵਨ ਦਾ ਮਨੋਰਥ ਪੂਰਾ ਕਰ ਲਿਆ, ਜਿੱਥੇ ਜਾ ਕੇ ਮਹਾਰਾਜ ਕਹਿੰਦੇ ਨੇ ਆਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ ਪੂਰੇ। ਅਤੇ ਆਮ ਜਿਹੜਾ ਸੰਸਾਰੀ ਜੀਵ ਆ, ਜਿਹਦੀ ਸੰਸਾਰ ਨਾਲ ਪ੍ਰੀਤ ਆ, ਜਿਹਨੂੰ ਗੁਰੂ ਜੀ ਝੂਠੀ ਪ੍ਰੀਤ ਕਹਿੰਦੇ ਨੇ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਅਤੇ ਰਵਿਦਾਸ ਜੀ ਦੇਖੋ ਦੂਜੇ ਪਾਸੇ ਕਹਿ ਰਹੇ ਨੇ ਸਾਚੀ ਪ੍ਰੀਤ ਹਮ ਤੁਮ ਸਿਉਂ ਜੋੜੀ, ਪਰਮਾਤਮਾ ਨੂੰ ਸੰਬੋਧਨ ਕਰਕੇ ਤੁਮ ਸਿਉਂ ਜੋਰ ਅਵਰ ਸੰਗ ਤੋੜੀ। ਪਰ ਜੀਵ ਚਾਹੁੰਦਾ ਕਿ ਰੱਬ ਨਾਲ ਮੇਰਾ ਪਿਆਰ ਪੈ ਜੇ, ਪਰ ਪਰਮਾਤਮਾ ਦੀ ਇਹ ਸ਼ਰਤ ਆ, ਕਹਿੰਦੇ ਇੱਥੋਂ ਟੁੱਟੋ ਪਹਿਲਾਂ। ਹੁਣ ਕੌਣ ਟੁੱਟੇ? ਜਿਵੇਂ ਉੱਥੇ ਬਾਹਰ ਗੁਰਮੁਖੋਂ ਪ੍ਰਚਾਰ ਕਰ ਰਹੇ ਸੀ ਲਿਸਟਰ 'ਚ, ਜਦੋਂ ਇੱਧਰ ਹੁਣ ਛੁੱਟੀ ਆਉਣਾ ਸੀ, ਅਤੇ ਉੱਥੇ ਗੱਲਾਂ ਚੱਲ ਪਈਆਂ ਕਿ ਬਾਹਲੀ ਲੰਮੀ ਚੌੜੀ ਤਾਂ ਅਸੀਂ ਹੁਣ ਕਹਿੰਦੇ ਕਥਾ ਸੁਣ ਨਹੀਂ ਸਕਦੇ, ਵੀ ਤੁਕਾਂ ਪੜ੍ਹ ਪੜ੍ਹ ਸੁਣਾਈ ਜਾਂਦੇ, ਸਿੱਧਾ ਜਿਹਾ ਦੱਸੋ ਵੀ ਕਿਵੇਂ ਰੱਬ ਮਿਲਦਾ ਵਾ। ਅਤੇ ਮੈਂ ਉਹਨਾਂ ਨੂੰ ਇੱਕ ਬੇਨਤੀ ਕੀਤੀ ਵੀ ਬਾਣੀ ਵਿੱਚ ਇੱਕੋ ਹੀ ਬਚਨ ਆ, ਬਚਨ ਤਾਂ ਬਹੁਤ ਨੇ ਗਿਣੇ ਨਹੀਂ ਜਾਂਦੇ, ਤੁਸੀਂ ਇੱਕੋ ਬਚਨ ਨੂੰ ਸਮਝ ਲਓ, ਬਾਹਲਾ ਕਿੱਥੇ ਸਮਝਾਂਗੇ। ਵੀ ਜੇ ਤੁਸੀਂ ਚਾਹੁੰਦੇ ਆ ਕਿ ਮਾਲਕ ਆਪਣੇ ਆਪ ਹੀ ਤੁਹਾਡੇ ਕੋਲ ਆ ਜੇ, ਤੁਹਾਨੂੰ ਲੱਭਦਾ ਫਿਰੇ, ਮਾਲਕ ਆਪ ਤੁਹਾਨੂੰ ਲੋਚੇ, ਅਤੇ ਫਿਰ ਇੱਕੋ ਹੀ ਕੰਮ ਆ। ਉਹ ਬਾਬਾ ਨਾਮਦੇਵ ਜੀ ਦੱਸ ਗਏ ਕਿ ਲੋਕ ਕੁਟੰਬ ਸਭੂ ਤੇ ਤੋੜੇ ਤੋਂ ਆਪਣ ਬੇਡੀ ਆਵੇ, ਉਹ ਆਪੇ ਹੀ ਆ ਜਾਂਦਾ ਫਿਰ। ਹੁਣ ਰੌਲਾ ਤਾਂ ਟੁੱਟਣ ਦਾ ਵਾ, ਟੁੱਟੀਏ ਕਿਵੇਂ, ਟੁੱਟ ਤਾਂ ਹੁੰਦਾ ਹੀ ਨਹੀਂ। ਪਰ ਇਹ ਜਿੰਨੇ ਵੀ ਭਗਤ ਸਾਹਿਬਾਨ, ਭੱਟ, ਸਿੱਖ, ਗੁਰੂ ਸਾਹਿਬਾਨ, ਜਿਹੜੇ ਅੰਦਰੋਂ ਮਨ ਕਰਕੇ ਉਹਨਾਂ ਦੀ ਜਿਹੜੀ ਪਕੜ ਸੀ ਉਹ ਖਤਮ ਹੋ ਚੁੱਕੀ ਸੀ, ਬਾਹਰੋਂ ਚੱਲਦਾ ਸੀ ਸਾਰਾ, ਭੈਣ ਭਰਾ ਸੀ, ਕਿਰਤ ਸੀ, ਸਭ ਕੁਛ ਸੀ, ਪਰ ਉਹ ਅਵਸਥਾ ਸੀ ਨਾਮਾ ਕਹੇ ਤਰਲੋਚਨਾ ਮੁਕਤੇ ਰਾਮ ਸੰਭਾਲ ਹਾਥ ਪਾਉ ਕਰ ਕਾਮ, ਸਭ ਸਾਰੇ ਕੰਮ ਕਰਦੇ ਸੀ ਚੀਤ ਨਿਰੰਜਣ ਨਾਲ, ਮਾਲਕ ਨਾਲ ਚਿੱਤ ਲੱਗਿਆ ਸੀ ਉਹਨਾਂ ਨੂੰ। ਇਹ ਭਗਤੀ ਮਾਰਗ ਉਹਨਾਂ ਨੇ ਦਰਸਾਇਆ। ਹੁਣ ਗੱਲ ਰਹਿ ਗਈ ਗੁਰਮੁਖੋਂ ਟੁੱਟਣ ਦੀ, ਇਹਦਾ ਦੂਜਾ ਭਾਵ ਇਹ ਬਣਦਾ ਕਿ ਜਿੱਦਣ ਬੰਦੇ ਨੇ ਮੈਂ ਬੰਦ ਕਰਕੇ ਤੂੰ ਤੂੰ ਸ਼ੁਰੂ ਕਰਤੀ, ਸਮਝ ਲਓ ਮਾਲਕ ਮਿਲ ਜਾਣਾ ਹੈ। ਅਤੇ ਤਰੀਕਾ ਮਹਾਰਾਜ ਕਹਿੰਦੇ ਕੋਈ ਅਪਣਾ ਲਓ, ਵੀ ਜਿਹੜੀ ਮੈਂ ਖਤਮ ਹੋ ਜੇ ਅਤੇ ਤੂੰ ਤੂੰ ਸ਼ੁਰੂ ਹੋ ਜੇ, ਤੂੰ ਤੂੰ ਕਰਤਾ ਤੂੰ ਹੋਆ। ਜਿੰਨੇ ਵੀ ਭਗਤ ਨੇ ਉਹ ਵਾਰ ਵਾਰ ਇਹੀ ਗੱਲ ਕਹਿ ਰਹੇ ਨੇ ਕਿ ਜਦੋਂ ਸਾਡੇ ਵਿੱਚੋਂ ਮੈਂ ਮੁੱਕ ਗਈ, ਸਾਡੇ ਅਤੇ ਮਾਲਕ ਦੇ ਵਿੱਚ ਕੋਈ ਅੰਤਰ ਨਹੀਂ ਰਹਿ ਗਿਆ, ਜਿਵੇਂ ਭਗਤ ਰਵਿਦਾਸ ਜੀ ਕਿਰਪਾ ਕਰਦੇ ਨਾ, ਕਹਿੰਦੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਵੀ ਹੈ ਤਾਂ ਅਸੀਂ ਤੇਰਾ ਰੂਪ ਹਾਂ ਪਰ ਇੱਥੇ ਆ ਕੇ ਭੁੱਲ ਗਏ ਸੀ, ਆਪੇ ਦੀ ਪਛਾਣ ਭੁੱਲ ਗਏ ਸੀ ਅਸੀਂ, ਸਾਨੂੰ ਇਹ ਚੇਤਾ ਭੁੱਲ ਗਿਆ ਸੀ, ਅਸੀਂ ਆਪਣੇ ਆਪ ਨੂੰ ਤੇਰੇ ਤੋਂ ਵੱਖਰਾ ਸਮਝਣ ਲੱਗ ਗਏ ਕਿ ਸਾਡੀ ਕੋਈ ਹੋਂਦ ਆ, ਅਸੀਂ ਕੁਝ ਹੈਗੇ ਹਾਂ। ਅਤੇ ਜਦੋਂ ਗੁਰੂ ਦੀ ਸ਼ਰਨ ਵਿੱਚ ਗਏ ਤਾਂ ਗੁਰੂ ਨੇ ਇਹੀ ਗਿਆਨ ਕਰਾ ਦਿੱਤਾ, ਦ੍ਰਿੜਤਾ ਕਰਾ ਦਿੱਤੀ ਕਿ ਤੁਸੀਂ ਆਪਣੇ ਵਿੱਚੋਂ ਹੋਮੇ ਨੂੰ ਪਾਸੇ ਕਰ ਲਓ। ਅਤੇ ਜਦੋਂ ਇਹ ਕੰਧ ਪਾਸੇ ਹੋ ਗਈ, ਜਿਹਨੂੰ ਗੁਰੂ ਅਰਜਨ ਸਾਹਿਬ ਜੀ ਕਿਰਪਾ ਕਰਦੇ ਨੇ, ਹੋਂ ਹੋਂ ਭੀਤ ਭਇਓ ਹੈ ਵਿੱਚੋ, ਭੀਤ ਕੰਧ ਪੜਦਾ, ਜਿਹਦੇ ਕਰਕੇ ਸਾਡਾ ਅਤੇ ਮਾਲਕ ਦਾ ਆਪਸ ਵਿੱਚ ਸਾਨੂੰ ਫਰਕ ਨਜ਼ਰ ਆ ਰਿਹਾ ਵਾ ਕਿ ਰੱਬ ਹੋਰ ਆ ਅਤੇ ਅਸੀਂ ਹੋਰ ਹਾਂ। ਅਤੇ ਜਿਹੜਾ ਗੁਰੂ ਦਾ ਗਿਆਨ ਆ, ਮਹਾਰਾਜ ਕਹਿੰਦੇ ਗੁਰੂ ਨੇ ਗਿਆਨ ਦੇ ਦਿੱਤਾ, ਕਿਰਪਾ ਕਰ ਦਿੱਤੀ,
ਉਹ ਜਿਹੜਾ ਫਰਕ ਸੀ ਉਹ ਫਰਕ ਕੱਢ ਦਿੱਤਾ ਬਸ। ਜਦੋਂ ਫਰਕ ਨਿਕਲ ਗਿਆ ਤਾਂ ਫਿਰ ਇੱਕ ਗੱਲ ਸਾਨੂੰ ਸਮਝ ਆ ਗਈ ਕਿ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਏ ਕੁਦਰਤ ਸਾਜੀਏ ਕਰ ਆਸਨ ਡਿੱਠੋ ਚਾਓ। ਫਿਰ ਸਮਝ ਆ ਗਈ। ਅਤੇ ਜਿੰਨੇ ਵੀ ਭਗਤ ਸਾਹਿਬਾਨ ਨੇ ਇਹ ਉਹ ਨੇ ਜਿਨ੍ਹਾਂ ਨੂੰ ਇਹ ਭਰਮ ਦਾ ਪੜਦਾ ਜਿਨ੍ਹਾਂ ਦਾ ਚੱਕਿਆ ਗਿਆ, ਅਤੇ ਉਹਨਾਂ ਨੇ ਬੜੀ ਹੈਰਾਨੀ ਨਾਲ ਇਸ ਗੱਲ ਨੂੰ ਬਾਅਦ ਵਿੱਚ ਸਮਝਿਆ ਕਿ ਅਚਰਜ ਏਕ ਸੁਣੋਰੇ ਭਾਈ। ਹੈਰਾਨੀ ਵਾਲੀ ਗੱਲ ਕਿ ਅਸੀਂ ਸਮਝਦੇ ਸੀ ਕਿ ਰੱਬ ਹੋਰ ਆ, ਬੰਦਾ ਹੋਰ ਆ, ਲਕਾਈ ਹੋਰ ਆ, ਪਰਮੇਸ਼ਰ ਹੋਰ ਆ। ਅਤੇ ਕਹਿੰਦੇ ਗੱਲ ਸਮਝ ਆ ਗਈ ਜਦੋਂ ਗੁਰੂ ਮਿਲਿਆ। ਆਪਾਂ ਤਾਂ ਭਾਗਾਂ ਵਾਲੇ ਹਾਂ ਨਾ, ਆਪਾਂ ਤਾਂ ਜਨਮ ਹੀ ਉਦੋਂ ਲਿਆ ਜਦੋਂ ਸਾਡੀ ਅਗਵਾਈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਰ ਰਹੇ। ਅਤੇ ਬੜੇ ਐਸੇ ਵੀ ਲੋਕ ਨੇ ਪੂਰੇ ਵਰਲਡ ਦੇ ਵਿੱਚ, ਕਿਤੇ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਨਹੀਂ ਪਤਾ। ਜੇ ਦੇਖੀਏ ਨਾ ਵੀ ਹੁਣ ਕਿੰਨੇ ਮੁਲਕ ਆ ਗਿਣੇ ਨਹੀਂ ਜਾਂਦੇ, ਦੁਨੀਆ ਬਹੁਤ ਵੱਸਦੀ ਆ। ਉਹ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਇਸ ਗਿਆਨ ਦੀ ਸੋਝੀ ਆ ਕਿ ਸਾਡਾ ਕੋਈ ਨਾ ਕੋਈ ਰਹਿਬਰ ਹੈ, ਉਹ ਵੀ ਜੁਗੋ ਜੁਗ ਅਟਲ, ਨਾ ਮਰਨ ਵਾਲਾ ਨਾ ਸੰਸਾਰ ਤੋਂ ਜਾਣ ਵਾਲਾ। ਅਤੇ ਆਪਾਂ ਨੂੰ ਤਾਂ ਕਿਰਪਾ ਕਰ ਦਿੱਤੀ ਮਹਾਰਾਜ ਨੇ, ਉਹ ਗੱਲ ਸਮਝਾ ਦਿੱਤੀ ਜਿਹੜੀ ਬੜੀ ਹੈਰਾਨੀ ਵਾਲੀ ਆ। ਅਤੇ ਕੀ ਕਹਿ ਰਹੇ ਨੇ, ਕਹਿੰਦੇ ਅਚਰਜ ਏਕ ਸੁਣੋਰੇ ਭਾਈ, ਗੁਰ ਐਸੀ ਬੂਝ ਬੁਝਾਈ। ਉਹ ਜਿਹੜੀ ਗੱਲ ਸਮਝ ਨਹੀਂ ਨਾ ਆਉਂਦੀ ਸੀ ਉਹ ਸਮਝਾ ਦਿੱਤੀ। ਲਾਹੇ ਪਾਰ ਦੋ ਜੋ ਠਾਕੁਰ ਭੇਟਿਓ ਤੋਂ ਬਿਸਰੀ ਤਾਤ ਪਰਾਈ। ਆ ਜਿਹੜੀ ਪਰਾਈ ਤਾਤ ਆ ਨਾ ਗੁਰਮੁਖ, ਸਭ ਤੋਂ ਵੱਡਾ ਅੜਿੱਕਾ ਵਾ। ਜੇ ਮਨ ਦੇ ਵਿੱਚ ਪਰਾਈ ਤਾਤ ਆ, ਚਾਹੇ ਕੋਈ ਵੀ ਜੀਵ ਬਾਣੀ ਪੜ੍ਹੀ ਜਾਂਦਾ, ਚਾਹੇ ਮੇਰੇ ਵਾਂਗੂ ਕਥਾ ਕਰੀ ਜਾਂਦਾ, ਜਾਂ ਕੁਛ ਵੀ ਕਰੀ ਜਾਂਦਾ ਵਾ, ਮਹਾਰਾਜ ਕਹਿੰਦੇ ਉਸ ਜੀਵ ਦਾ ਮਨ ਥਿਰ ਨਹੀਂ ਹੋ ਸਕਦਾ। ਕਿਤੇ ਦੇਖਿਓ ਗੁਰਮੁਖੋ, ਆਮ ਨਾ ਮਹਾਂਪੁਰਸ਼ਾਂ ਕੋਲ ਜਾਣ ਵਾਲੇ ਜੀਵ, ਸਾਧੂ ਸੰਤਾਂ ਕੋਲ ਜਾਣ ਵਾਲੇ ਜੀਵ, ਉਹਨਾਂ ਦੀ ਇੱਕ ਸ਼ਿਕਾਇਤ ਹੁੰਦੀ, ਉਹਨਾਂ ਦਾ ਇੱਕ ਗਿਲਾ ਹੁੰਦਾ ਆ ਕਿ ਬਾਣੀ ਬਹੁਤ ਪੜ੍ਹਦੇ ਆ ਜੀ, ਮਨ ਨਹੀਂ ਲੱਗਦਾ। ਜਦੋਂ ਸ਼ੁਰੂ ਕਰੀ ਦੀ ਹੈ ਇੱਕ ਓਅੰਕਾਰ, ਅਤੇ ਉਹਦੀ ਪਤਾ ਲੱਗਦਾ ਕੀਤੀ ਛੁੱਟੀ ਨਾਲ, ਬਾਕੀ ਵਿਚਲਾ ਨਹੀਂ ਪਤਾ ਲੱਗਦਾ। ਮਨ ਭੱਜ ਜਾਂਦਾ, ਪਤਾ ਨਹੀਂ ਲੱਗਦਾ ਮਨ ਨੂੰ ਕੌਣ ਭਜਾ ਕੇ ਲੈ ਜਾਂਦੇ ਆ। ਉਹ ਫਿਰ ਜੇ ਤਾਂ ਹੁਣ ਕਮਾਈ ਵਾਲੇ ਗੁਰਮੁਖ ਨੇ ਜਿਹੜੇ ਸੰਤ ਮਹਾਂਪੁਰਸ਼ ਨੇ, ਹਰੀ ਦੇ ਸੰਤ ਨੇ, ਹਰ ਕੇ ਸੰਤ, ਸੰਤ ਪਤਨੀ ਕੇ ਮਿਲ, ਸੰਤ ਜਨਾਮ ਮਰ ਲਈਆ, ਜੇ ਤਾਂ ਐਸੇ ਸੰਤ ਹੋਣ ਫਿਰ ਤਾਂ ਚਲੋ ਕੋਈ ਨਾ ਕੋਈ ਗੱਲ ਸਾਡੇ ਪੱਲੇ ਪਾ ਦਿੰਦੇ ਆ। ਅਤੇ ਜੇ ਉਹ ਦੂਜੇ ਹੋਣ ਕਿ ਹਰ ਕੇ ਸੰਤ ਨਾ ਆਖੀਏ ਬਨਾਰ ਸਕੇ ਠੱਗ, ਅਤੇ ਉਹ ਫਿਰ ਉਲਝਾ ਦਿੰਦੇ ਆ, ਉਹ ਚੱਕਰਾਂ 'ਚ ਪਾ ਦਿੰਦੇ ਆ ਸਾਨੂੰ। ਉਹ ਆਪਦੀਆਂ ਵਿਧੀਆਂ ਜੁਗਤੀਆਂ ਤਰੀਕੇ ਕੁਝ ਹੋਰ ਹੀ ਮਨ ਘੜਤ ਕਹਾਣੀਆਂ ਸੁਣਾ ਕੇ ਅਤੇ ਸਾਨੂੰ ਉਲਝਾ ਕੇ ਤੁਰ ਜਾਂਦੇ ਆ। ਹੁਣ ਜੇ ਤਾਂ ਇਹ ਗੱਲ ਸਾਨੂੰ ਸਮਝ ਆ ਜੇ ਕਿ ਸਾਡੇ ਅਤੇ ਮਾਲਕ ਦੇ ਦਰਮਿਆਨ ਜਿਹੜੀ ਆ ਪਰਾਈ ਤਾਤ ਆ, ਇਹ ਸਾਡੀ ਕੀਤੀ ਹੋਈ ਕਮਾਈ ਨੂੰ ਕਿਤੇ ਬੰਨੇ ਨਹੀਂ ਲੱਗਣ ਦਿੰਦੇ। ਕਿਉਂਕਿ ਗੁਰੂ ਜੀ ਕਹਿ ਰਹੇ ਨਾ, ਜਿਸ ਦੇ ਅੰਦਰ ਹੋਵੇ ਤਾਤ ਪਰਾਈ, ਤਿਸ ਦਾ ਕਦੇ ਨਾ ਹੋਵੇ ਭਲਾ, ਭਲਾ ਹੋ ਨਹੀਂ ਸਕਦਾ। ਅਤੇ ਆਪਾਂ ਰੋਜ਼ ਇਹ ਗੱਲ ਮੰਗਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਭਾਣੇ 'ਚ ਮਨ ਉਦੋਂ ਆਊਗਾ ਜਦੋਂ ਇਹਦੇ ਅੰਦਰੋਂ ਤਾਤ ਨਿਕਲ ਗਈ। ਅਤੇ ਜੇ ਹੁਣ ਮੈਨੂੰ ਇਹ ਫਿਕਰ ਲੱਗਾ ਪਿਆ ਵਾ ਕਿ ਉਹ ਫਲਾਨਾ ਤਾਂ ਬਹੁਤ ਵਧੀਆ ਕਥਾ ਕਰਦਾ, ਫਲਾਨਾ ਤਾਂ ਕੀਰਤਨੀ ਬਹੁਤ ਵਧੀਆ ਕੀਤਾ, ਫਲਾਨਾ ਤਾਂ ਐਂ ਆ ਜਿਉਂ, ਕਿਉਂਕਿ ਆਪਣੀ ਲਾਈਨ ਮੁਤਾਬਕ ਤਾਤ ਚੱਲਦੀ ਆ। ਜੇ ਕੋਈ ਲੱਕੜ ਦਾ ਕਾਰੀਗਰ ਆ ਉਹਨੂੰ ਫਿਕਰ ਹੋਊਗਾ, ਕੋਈ ਲੋਹੇ ਵਾਲੇ ਨੂੰ ਫਿਕਰ ਹੋਊਗਾ, ਕੋਈ ਦੁਕਾਨ ਵਾਲੇ ਨੂੰ ਫਿਕਰ ਹੋਊ, ਜਿਹੜੀ ਸਾਡੀ ਕੈਟਾਗਰੀ ਆ ਸਾਨੂੰ ਵੀ ਫਿਕਰ ਹੁੰਦਾ, ਤਾਤ ਹੁੰਦੀ ਆ। ਇਸੇ ਕਰਕੇ ਗੁਰੂ ਜੀ ਕਹਿੰਦੇ ਜਿਹੜੀ ਇਹ ਤਾਤ ਆ ਨਾ, ਸਭ ਤੋਂ ਵੱਡਾ ਦੁੱਖ ਦਾ ਕਾਰਨ ਆ, ਖਾਸ ਕਰਕੇ ਪਰਮਾਰਥ ਦੇ ਰਾਹ ਵਿੱਚ। ਅਤੇ ਜਦੋਂ ਬਾਣੀ ਪੜ੍ਹਦੇ ਆ ਮਨ ਨਹੀਂ ਲੱਗਦਾ, ਅਤੇ ਪਾਤਸ਼ਾਹ ਨੇ ਵੇਖੋ ਸੌਖਾ ਜਿਹਾ ਆਪਾਂ ਨੂੰ ਸਮਝਾ ਦਿੱਤਾ, ਕੀ ਕਹਿ ਦਿੱਤਾ ਆਪਾਂ ਨੂੰ ਕਿ ਛੋਡੋ ਨਿੰਦਾ ਤਾਤ ਪਰਾਈ, ਪੜ੍ਹ ਪੜ ਦਜੇ ਸ਼ਾਂਤ ਨਾ। ਵੀ ਬਹੁਤ ਨਵੇਂ ਨਵੇਂ ਤਰੀਕੇ, ਨਵੀਆਂ ਨਵੀਆਂ ਟੈਕਨੋਲੋਜੀਆਂ ਨਾਲ ਬਾਣੀ ਨੂੰ ਪੜ੍ਹਿਆ ਪਰ ਗੱਲ ਨਹੀਂ ਬਣੀ। ਕਿਉਂਕਿ ਆਮ ਜੋ ਗੁਰੂ ਦਾ ਹੁਕਮ ਆ ਕਿ ਖੰਡ ਪਾਠ ਸਾਹਿਬ ਸਹਿਜ ਪਾਠ, ਇਹ ਤਾਂ ਅਸੀਂ ਕਰਨਾ ਆ, ਪਰ ਕਈ ਵਾਰ ਗੁਰਮੁਖੋ ਇਹੋ ਜਿਹੇ ਨਾਂ ਸੁਣੀਦੇ ਆ ਜਿਹੜੇ ਸੁਣੇ ਨਹੀਂ ਹੁੰਦੇ ਕਦੇ। ਸਾਨੂੰ ਇੱਕ ਗੁਰਮੁਖ ਉੱਥੇ ਕਹਿੰਦਾ ਲੀਡ ਦੇ ਵਿੱਚ ਵੀ ਭਾਈ ਸਾਹਿਬ ਰੌਲ ਲਾ ਦੋਗੇ, ਮੈਂ ਕਿਹਾ ਜੀ ਲਾ ਦਿਆਂਗੇ। ਅਤੇ ਉਹਨਾਂ ਨੇ ਮੈਨੂੰ ਜਦੋਂ ਨਾਂ ਦੱਸਿਆ ਨਾ ਪਾਠ ਦਾ ਅਤੇ ਮੱਥ ਜੋੜਤੇ, ਕਹਿੰਦੇ ਜੀ ਤੁਕ ਤੁਕ ਦਾ ਪਾਠ ਆ। ਮੈਂ ਕਿਹਾ ਜੀ ਉਹ ਕੀ ਹੁੰਦਾ, ਵੀ ਮੈਂ ਤਾਂ ਕਦੇ ਕੀਤਾ ਨਹੀਂ, ਮੈਂ ਤਾਂ ਅਨਪੜ੍ਹ ਬੰਦਾ ਵਾਂ। ਕਹਿੰਦੇ ਉਹਦੇ ਤੁਹਾਨੂੰ ਭੇਟਾ ਵੱਧ ਦੇ ਦਿਆਂਗੇ। ਮੈਂ ਕਿਹਾ ਜੀ ਪਹਿਲਾਂ ਮੈਨੂੰ ਸਮਝਾ ਤਾ ਦੇ ਉਹ ਪਾਠ ਹੈ ਕਿਹੜਾ ਹੈ। ਕਹਿੰਦੇ ਗੁਰਬਾਣੀ ਦਾ ਹੀ ਆ।
ਵੀ ਇੱਕ ਤੁੱਕ ਪੜ੍ਹ ਕੇ ਨਾਲ ਉਹਦੇ ਇੱਕ ਸ਼ਬਦ ਲਾਉਣਾ, ਉਹ ਤੁਹਾਨੂੰ ਸਪੈਸ਼ਲ ਦੇ ਦਾਂਗੇ। ਅਤੇ ਮੈਂ ਕਿਹਾ ਜੀ ਵੀ ਮੇਰੇ ਤੋਂ ਤਾਂ ਇਹ ਕੰਮ ਨਹੀਂ ਹੋਣਾ, ਮੈਂ ਤਾਂ ਦੇਸੀ ਜਿਹਾ ਬੰਦਾ ਵਾਂ, ਅਤੇ ਤੁਸੀਂ ਕੋਈ ਇਸ ਕੈਟਾਗਰੀ ਦਾ ਬੰਦਾ ਲੱਭੋ ਜਿਹੜਾ ਇਹ ਕੰਮ 'ਚ ਮਾਹਰ ਹੋਵੇ। ਹੁਣ ਇਹ ਵੀ ਪਾਠ ਜਿਹੜਾ ਸੁਣੇ ਨਹੀਂ, ਹੋ ਸਕਦਾ ਤੁਸੀਂ ਵੱਡੇ ਬੈਠੇ ਸਿਆਣੇ ਤੁਸੀਂ ਸੁਣਿਆ ਹੋਵੇ। ਹੁਣ ਇਸ ਰਸਤੇ 'ਤੇ ਜਦੋਂ ਇਹੋ ਜਿਹੀਆਂ ਚੀਜ਼ਾਂ ਆ ਜਾਂਦੀਆਂ ਨੇ ਧਰਮ ਦੀ ਮਾਰਕੀਟ ਵਿੱਚ, ਅਤੇ ਜਿਹੜਾ ਮਿਲਾਪ ਵਾਲਾ ਤਾਂ ਕੰਮ ਹੀ ਭੁੱਲ ਜਾਂਦੇ ਹਾਂ ਅਸੀਂ। ਜਿੰਨਾ ਮਰਜ਼ੀ ਭਗਤ ਕਹੀ ਜਾਣ ਆਪਾਂ ਨੂੰ, ਜੋ ਮਰਜ਼ੀ ਕਬੀਰ ਸਾਹਿਬ ਕਹੀ ਜਾਣ ਆਪਾਂ ਨੂੰ, ਵੀ ਵਾਰੀ ਆ, ਅਫਸਰ ਆ। ਹੁਣ ਧੰਨ ਗੁਰੂ ਅਰਜਨ ਦੇਵ ਜੀ ਰੋਜ਼ ਮੈਸੇਜ ਭੇਜਦੇ, ਦੇਖੋ ਸੰਧਿਆ ਸੋ ਦਰਦੇ ਸਮੇਂ ਇੱਕ ਮੈਸੇਜ ਹੀ ਆ ਨਾ, ਵੀ ਭਾਈ ਤੇਰੀ ਮਿਲਣ ਦੀ ਵਾਰੀ ਆ, ਵੇਖੀ ਕਿਤੇ ਭੁੱਲ ਨਾ ਜਾਈ। ਸਰੰਜਾਮ ਲਾਗ ਭਵਜਲ ਤਰਨ ਕੇ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੇ ਰਹਾਓ। ਅਸਲੀਅਤ ਦੱਸਦੇ ਆ ਵੀ ਜੇ ਨਾ ਮਿਲੇ ਤਾਂ ਜਨਮ ਜਾਈ ਜਾਂਦਾ, ਵੇਖਿਓ ਕਿਤੇ ਭੁਲੇਖੇ 'ਚ ਨਾ ਰਹਿ ਜਾਓ। ਅਤੇ ਹੁਣ ਜਿਹੜਾ ਇਹੋ ਜਿਹੇ ਕੰਮ 'ਚ ਪੈ ਗਿਆ ਤਾਂ ਉਹਨੂੰ ਇਸ ਚੀਜ਼ ਨਾਲ ਕੀ ਲੈਣਾ ਦੇਣਾ, ਵੀ ਜਾਂਦਾ ਤਾਂ ਜਾਵੇ। ਗੱਲ ਤਾਂ ਗੁਰਮੁਖੋ ਸੀ ਬੁੱਝਣ ਦੀ, ਇਸ ਕਰਕੇ ਅਸੀਂ ਬਾਣੀ ਨੂੰ ਆਪ ਪੜ੍ਹਨਾ ਆ, ਅਤੇ ਜਿਸ ਤਰ੍ਹਾਂ ਬਾਣੀ ਲਿਖੀ ਉਸ ਤਰ੍ਹਾਂ ਹੀ ਪੜ੍ਹਨੀ ਆ। ਕਿਉਂਕਿ ਜੇ ਗੁਰੂ ਅਰਜਨ ਦੇਵ ਜੀ ਨੇ ਉਸ ਸਮੇਂ ਉਹਨਾਂ ਗੁਰਮੁਖਾਂ ਦੀ ਭਗਤਾਂ ਦੀ ਬਾਣੀ ਦਰਜ ਨਹੀਂ ਕੀਤੀ ਜਿਨ੍ਹਾਂ ਦੇ ਵਿੱਚ ਥੋੜ੍ਹੀ ਬਹੁਤੀ ਹਉਮੈ ਸੀ, ਆਪਣੇ ਨਾਲੋਂ ਤਾਂ ਚੰਗੇ ਸੀ ਜਿਨ੍ਹਾਂ ਨੇ ਕੁਝ ਨਾ ਕੁਝ ਤਾਂ ਲਿਖ ਦਿੱਤਾ ਨਾ। ਅਤੇ ਅੱਜ ਆਪਾਂ ਦੇਖਦੇ ਹਾਂ ਕਿ ਅੱਜ ਵੀ ਯਤਨ ਕੀਤੇ ਜਾ ਰਹੇ ਨੇ ਕਿ ਆਹ ਸ਼ਬਦ ਨਾਲ ਲੱਗ ਕੇ ਪੜ੍ਹੋ, ਐਂ ਪੜ੍ਹੋ, ਪਰ ਨਹੀਂ ਗੁਰਮੁਖੋ ਅਸੀਂ ਤਾਂ ਕਹਿੰਦੇ ਜਿਹੜੇ ਲਿਖੇ ਉਹੀ ਸਮਝ ਆ ਜਾਣ ਤਾਂ ਬਥੇਰੇ ਆ। ਜੇ ਇਹਨਾਂ ਵਿੱਚੋਂ ਇੱਕ ਸ਼ਬਦ ਸਮਝ ਆ ਜਾਏ ਨਾ, ਗੁਰੂ ਨਾਨਕ ਦੇਵ ਜੀ ਨੇ ਵੇਖੋ ਕਿਰਪਾ ਕੀਤੀ, ਕਹਿੰਦੇ ਬਾਹਲੇ ਲੰਮੇ ਚੌੜੇ ਚੱਕਰ 'ਚ ਜੇ ਤੁਸੀਂ ਨਹੀਂ ਪੈਣਾ ਚਾਹੁੰਦੇ ਤਾਂ ਫਿਰ ਇੱਕ ਕੰਮ ਕਰ ਲਓ, ਇੱਕੋ ਹੀ ਬਚਨ ਗੁਰੂ ਦਾ ਮਨ ਵਿੱਚ ਵਸਾ ਲਓ। ਉਹ ਕਿਹੜਾ? ਮਹਾਰਾਜ ਆਪਾਂ ਨੂੰ ਰੋਜ਼ ਕਹਿੰਦੇ ਆ ਨਾ ਕਿ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ। ਅਤੇ ਅੱਗੇ ਵੇਖੋ ਮਹਾਰਾਜ ਨੇ ਕੀ ਕਿਹਾ, ਕਹਿੰਦੇ ਗੁਰਾਂ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਵੀ ਰੱਬ ਇੱਕ ਆ ਸੋ ਮੈਂ ਵਿਸਰ ਨਾ ਜਾਈ। ਹੁਣ ਅੱਜ ਰੱਬ ਚੇਤੇ ਕਿਉਂ ਨਹੀਂ ਆ ਰਿਹਾ? ਕਿਉਂਕਿ ਰੱਬ ਬਹੁਤ ਬਣਾ ਦਿੱਤੇ, ਰੱਬ ਇੱਕ ਨਹੀਂ ਰਿਹਾ ਅੱਜ। ਜਿਵੇਂ ਆਪਾਂ ਹੁਣ ਮਹਾਰਾਜ ਜਿੰਨਾ ਮਰਜ਼ੀ ਕਹੀ ਜਾਣ ਕਿ ਮਾਨਸ ਕੀ ਜਾਤ ਸਭ ਏਕ ਕੇ ਪਹਿਚਾਨਬ, ਜਿੰਨਾ ਮਰਜ਼ੀ ਬਾਬਾ ਨਾਮਦੇਵ ਜੀ ਕਹੀ ਜਾਣ ਆਪਾਂ ਨੂੰ, ਜਿਨ੍ਹਾਂ ਦੇ ਅੱਜ ਆਪਾਂ ਬਾਣੀ ਨੂੰ ਮੁੱਖ ਰੱਖਦੇ ਹੋਏ, ਭਗਤਾਂ ਨੂੰ ਮੁੱਖ ਰੱਖ ਕੇ ਅੱਜ ਐਡਾ ਸਮਾਗਮ ਕੀਤਾ ਆ, ਜੇ ਉਹਨਾਂ ਦੀ ਆਪਾਂ ਇੱਕ ਹੀ ਗੱਲ ਮੰਨ ਲਈਏ ਨਾ, ਜਿਵੇਂ ਬਾਬਾ ਨਾਮਦੇਵ ਜੀ ਦਾ ਇੱਕ ਪਾਵਨ ਬਚਨ ਆਉਂਦਾ ਗੁਰਬਾਣੀ 'ਚ ਕਿ ਐਸੋ ਰਾਜਾ ਰਾਮ ਰਾਏ ਅੰਤਰ ਜਾਮੀ, ਜੈਸੇ ਦਰਪਣ ਮਾਹੇ ਬਦਨ ਪਰਵਾਨੀ, ਬਸੇ ਘਟਾ ਘਟ ਲੀਪ ਨਾ ਛੀਪੇ, ਬੰਧਨ ਮੁਕਤਾ ਜਾਤ ਨਾ ਦਿਸੇ। ਬਸ ਇੰਨੀ ਗੱਲ ਸਮਝ ਆ ਜਾਏ ਨਾ ਵੀ ਰੱਬ ਦੀ ਜਾਤ ਹੀ ਕੋਈ ਨਹੀਂ, ਤਾਂ ਸਾਰਾ ਜਿਹੜਾ ਮਸਲਾ ਉਲਝਿਆ ਸੂਤ ਆ ਜਾਏ। ਉਹ ਕਹਿੰਦੇ ਜਿਹਨੇ ਤੁਹਾਨੂੰ ਬਣਾਇਆ ਉਹਦੀ ਕੋਈ ਜਾਤ ਨਹੀਂ। ਅਤੇ ਗੁਰਮੁਖੋ ਦੇਖੋ, ਆਪਣੀ ਤਾਂ ਜਾਤ ਹੈਗੀ ਹੈਗੀ, ਆਪਾਂ ਤਾਂ ਗੁਰਦੁਆਰੇ ਵੀ ਜਾਤਾਂ 'ਤੇ ਬਣਾ ਤੇ, ਇੱਥੋਂ ਦਾ ਤਾਂ ਚਲੋ ਮੈਨੂੰ ਬਾਹਲਾ ਨਹੀਂ, ਪਰ ਉੱਥੇ ਬਹੁਤ ਆ ਇੰਗਲੈਂਡ 'ਚ ਬਹੁਤ ਜ਼ਿਆਦਾ ਜੀ, ਆਹ ਫਲਾਨਿਆਂ ਦਾ, ਆ ਰਾਮਗੜੀਆਂ ਦਾ, ਆ ਰਵਿਦਾਸੀਆਂ ਦਾ, ਆ ਉਹਨਾਂ ਦਾ, ਉਹ ਇੰਨੇ ਕੁ ਜ਼ਿਆਦਾ। ਇਹ ਵੇਖੋ ਹੁਣ ਤੁਸੀਂ ਵੀ ਜਿਨ੍ਹਾਂ ਨੂੰ ਆਪਾਂ ਆਪਦਾ ਗੁਰੂ ਮੰਨਦੇ ਹਾਂ, ਬਾਬਾ ਨਾਮਦੇਵ ਜੀ ਨੂੰ ਵੀ ਗੁਰੂ ਹਨ, ਅਤੇ ਉਹ ਕਹਿੰਦੇ ਜਿਹੜਾ ਤੁਹਾਡਾ ਰੱਬ ਆ, ਪਰਮੇਸ਼ਰ ਆ, ਰਾਮ ਆ, ਹਰਿ ਆ, ਉਹਦੀ ਕੋਈ ਜਾਤ ਹੀ ਨਹੀਂ। ਬੰਧਣ ਮੁਕਤਾ ਜਾਤ ਨਾ ਦਿਸੇ, ਪਾਨੀ ਮਾਹੇ ਦੇਖ ਮੁਖ ਜੈਸਾ, ਨਾਮੇ ਕੋ ਸਵਾਮੀ ਬੈਠ ਲੈਸਾ। ਹੁਣ ਇਹ ਗੱਲ ਨੂੰ ਕਿਹੜਾ ਮੰਨੇ? ਗੱਲਾਂ ਤਾਂ ਨਿੱਕੀਆਂ ਨਿੱਕੀਆਂ ਨੇ, ਅਤੇ ਅੱਜ ਰੱਬ ਦਾ ਮਖੌਲ ਬਣਾ ਛੱਡਿਆ। ਅੱਗੇ ਭਾਈ ਸਾਹਿਬ ਜੀ ਨਾਲ ਉੱਥੇ ਬੈਠੇ ਗੱਲਾਂ ਕਰ ਰਹੇ ਸੀ ਕਿ ਅੱਜ ਕੀ ਅਵਸਥਾ ਬਣ ਗਈ ਕਿ ਲੋਕਣ ਰਾਮ ਖਲਾਉਣਾ ਜਾਣ, ਖੜਾਉਣਾ ਬਣਾ ਤਾ ਰੱਬ ਦਾ। ਪਤਾ ਰੱਬ ਬਾਰੇ ਹੈ ਨਹੀਂ, ਪਰ ਹਰੇਕ ਹੀ ਕਹਿੰਦਾ ਵੀ ਇੱਧਰ ਨੂੰ ਆਓ, ਮੈਂ ਮਿਲਾਉਂਦਾ ਰੱਬ ਤੁਹਾਨੂੰ, ਮੈਂ ਰੱਬ ਵਿਖਾਉਂਦਾ। ਅਤੇ ਮਹਾਰਾਜ ਕਹਿੰਦੇ ਰੱਬ ਨੂੰ ਤੁਸੀਂ ਦੇਖੀ ਜਾਂਦੇ ਆ, ਸਮਝਣ ਦੀ ਲੋੜ ਆ, ਰੱਬ ਨੂੰ ਤਾਂ ਅਸੀਂ ਦੇਖੀ ਜਾਂਦੇ ਹਾਂ ਸਾਰੇ। ਕਿਉਂਕਿ ਗੁਰੂ ਅਰਜਨ ਦੇਵ ਜੀ ਦੇਖੋ ਸਪਸ਼ਟ ਕਹਿ ਰਹੇ ਨੇ, ਗੁਰੂ ਝੂਠ ਨਹੀਂ ਮਾਰਦਾ, ਉਹ ਕਹਿੰਦੇ ਜੋ ਠਾਕੁਰ ਸਦ ਸਦਾ ਹਜੂਰੇ, ਤਾਂ ਕੋ ਅੰਧਾ ਜਾਣਤ ਦੂਰੇ। ਹੁਣ ਆਪਣੇ ਕੋਲ ਹੀ ਨੇਤਰ ਨੇ, ਉਹ ਕਹਿੰਦੇ ਮਾਲਕ ਤਾਂ ਕੋਲ ਜੇ ਤੁਹਾਡੇ, ਸਵਾਸ ਦੇ ਕੇ ਤੁਹਾਨੂੰ ਜਿੰਦਾ ਰੱਖਦਾ ਆ, ਅਤੇ ਜਿੱਧਰ ਨੂੰ ਮੁੱਖ ਕਰਦੇ ਹਾਂ ਸਵਾਸ ਪਾ ਰਿਹਾ ਵਾ, ਇਹਦਾ ਮਤਲਬ ਨੇੜੇ। ਸਿਰਫ ਗੁਰੂ ਦਾ ਗਿਆਨ ਲੈ ਕੇ ਇਸ ਅਵਸਥਾ ਵਿੱਚ ਜਾਣ ਦੀ ਲੋੜ ਆ ਕਿ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਇਹ ਤਾਂ ਹੀ ਰਹਿ ਸਕਦੇ ਹਾਂ ਜੇ ਅਸੀਂ ਗਿਆਨ ਦੁਆਰਾ ਚੱਲੀਏ, ਇਹ ਤਾਂ ਹੀ ਕਿਰਪਾ ਹੋ ਸਕਦੀ ਆ ਜੇ ਅਸੀਂ ਗੁਰੂ ਦੇ ਬਚਨ ਨੂੰ ਸੱਤ ਕਰਕੇ ਮੰਨੀਏ। ਕਿਉਂਕਿ ਬੇਸ਼ੱਕ ਸਾਰੇ ਹੀ ਜਿਹੜੇ ਗੁਰੂ ਦੇ ਦਰ 'ਤੇ ਆ ਜਾਂਦੇ ਨੇ ਉਹ ਸਤਿਕਾਰਯੋਗ ਨੇ, ਪਰ ਗੁਰੂ ਰਾਮਦਾਸ ਜੀ ਵਿੱਚੋਂ ਥੋੜ੍ਹੀ ਜਿਹੀ ਛਾਂਟੀ ਲਾ ਦਿੰਦੇ ਨੇ, ਜਿਵੇਂ ਆਪਾਂ ਛਾਂਟਦੇ ਹਾਂ ਨਾ ਕੋਈ ਚੀਜ਼ ਨੂੰ,
ਆਟਾ ਛਾਣਦੇ ਹਾਂ, ਕਣਕ ਛਾਣਦੇ ਹਾਂ, ਉਹ 'ਚੋਂ ਤੱਤ ਨਿਕਲ ਆਉਂਦਾ। ਇੱਥੇ ਜਿੰਨਾ ਮਰਜ਼ੀ ਇਕੱਠ ਹੋ ਜੇ, ਪਰ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨਕਾ ਹਰ ਥਾਂਏ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗੱਲ ਤਾਂ ਇੱਥੇ ਨਿਬੜਦੀ, ਅਤੇ ਆਪਾਂ ਵੀ ਗੁਰਮੁਖੋ ਯਤਨ ਕਰੀਏ, ਜਿਵੇਂ ਧੰਨ ਗੁਰੂ ਅਰਜਨ ਦੇਵ ਜੀ ਕਿਰਪਾ ਕਰਦੇ ਨੇ, ਮਾਈ ਸਤ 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 ਹਰ ਸਾਧਾ, ਬਚਨ ਗੁਰੂ ਜੋ ਪੂਰੇ ਕਹਿਆ ਮੈਂ ਛੀਕ ਗਾਠੜੀ ਬਤ। ਆਪਾਂ ਵੀ ਆਪਦੇ ਪੱਲੇ ਨਾਲ ਗੁਰੂ ਦਾ ਬਚਨ ਬੰਨ ਲਈਏ, ਬਾਣੀ ਨੂੰ ਵੱਧ ਤੋਂ ਵੱਧ ਪੜ੍ਹੀਏ, ਵਿਚਾਰ ਕੇ ਪੜ੍ਹੀਏ। ਜਿਵੇਂ ਪਰਮਾਤਮਾ ਅਕਾਲ ਆ ਨਾ, ਉਹ ਸਮੇਂ 'ਚ ਨਹੀਂ ਆਉਂਦਾ, ਇਹ ਬਾਣੀ ਵੀ ਅਕਾਲ ਆ। ਕਾਲ ਹੁੰਦਾ ਸਮਾਂ, ਅਤੇ ਸਮੇਂ ਦੀ ਹੱਦਬੰਦੀ ਵਿੱਚ ਰਹਿ ਕੇ ਬਾਣੀ ਨੂੰ ਸਮਝਿਆ ਨਹੀਂ ਜਾ ਸਕਦਾ। ਠੀਕ ਆ, ਬਾਣੀ ਉਹ ਸਮਾਂ ਸੀ ਜਦੋਂ ਕਿਤੇ ਬਾਣੀ ਨੂੰ ਸਮੇਂ ਦੀ ਹੱਦਬੰਦੀ ਵਿੱਚ ਪੜ੍ਹਿਆ ਜਾਂਦਾ ਸੀ, ਪਰ ਹੁਣ ਆਪਾਂ ਕਹਿੰਦੇ ਨਾ ਸਹਿਜ ਪਾਠ, ਸਹਿਜ ਦਾ ਮਤਲਬ ਸਹਿਜ ਨਾ ਕਰੀ ਚੱਲੋ ਸਮਝ ਕੇ। ਅਤੇ ਹੁਣ ਆਪਾਂ ਦੇਖਦੇ ਹਾਂ ਕਿ 1120 ਦੇ ਵਿੱਚ ਭਗਤ ਜੈਦੇਵ ਜੀ ਸੰਸਾਰ 'ਤੇ ਆਏ, ਉਦੋਂ ਤੋਂ ਬਾਣੀ ਆਰੰਭੀ ਗਈ, ਅਤੇ ਇਹ ਜਿਹੜਾ ਸਾਰਾ ਸਿਲਸਿਲਾ ਗਿਆਨ ਦਾ ਚੱਲਦਾ ਚੱਲਦਾ, ਧੰਨ ਗੁਰੂ ਦਸ਼ਮੇਸ਼ ਪਿਤਾ ਜੀ ਨੇ ਜਾ ਕੇ ਕਿਤੇ 1600 ਸੰਨ ਦੇ ਵਿੱਚ ਗੁਰਬਾਣੀ ਸਾਨੂੰ ਦਿੱਤੀ, ਭਾਵੇਂ ਗੁਰੂ ਅਰਜਨ ਦੇਵ ਜੀ ਨੇ ਪਹਿਲਾਂ ਲਿਖਤੀ ਸੀ ਬਾਣੀ। ਹੁਣ ਜਿਹੜਾ 500-600 ਸਾਲ ਦਾ ਕੀਤਾ ਇਕੱਠਾ ਗਿਆਨ 48 ਘੰਟਿਆਂ 'ਚ ਕਿੱਥੋਂ ਸਮਝ ਆ ਜਾਏ? ਆਪਾਂ ਦੇਖਦੇ ਨਾ ਕਿ 48 ਘੰਟੇ ਹੁੰਦੇ ਖੰਡ ਪਾਠ ਸਾਹਿਬ ਦੇ, ਅਤੇ ਉਹ ਗੱਲ ਸਮਝ ਨਹੀਂ ਗੁਰੂ ਖਵਾ ਸਕਦੇ। ਇਸ ਕਰਕੇ ਸਹਿਜ ਨਾਲ ਚੱਲਣਾ ਵਾ, ਕਿਉਂਕਿ ਜਿਨ੍ਹਾਂ ਨੇ ਮਾਲਕ ਨੂੰ ਪਾਇਆ ਸਤਿਗੁਰਤਾ ਪਾਇਆ, ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਸੋ ਗੁਰਮੁਖੋ, ਆਪਾਂ ਯਤਨ ਕਰਨਾ ਆ ਕਿ ਇਸ ਸਤਿਗੁਰ ਦੀ ਇਸ ਰੱਬੀ ਬਾਣੀ ਨੂੰ, ਤੁਰਕੀ ਬਾਣੀ ਨੂੰ, ਇਹ ਭਗਤਾਂ ਦੇ ਪ੍ਰੈਕਟੀਕਲ ਜੀਵਨ ਨੂੰ ਤਾਂ ਹੀ ਸਮਝ ਸਕਾਂਗੇ ਜੇ ਸਾਨੂੰ ਕੋਈ ਸਮਝਾਉਣ ਵਾਲਾ ਰੱਬ ਦਾ ਪਿਆਰਾ ਕੋਈ ਗੁਰਮੁਖ ਮਿਲ ਜਾਵੇ। ਅਤੇ ਜੋ ਗੁਰਮੁਖੋ ਮੇਰੇ ਮਨ ਦੇ ਵਿੱਚ ਸੀ ਉਹ ਮੈਂ ਆਪ ਜੀ ਨੂੰ ਬੇਨਤੀ ਕਰ ਦਿੱਤੀ, ਕਿਉਂਕਿ ਆਪਾਂ ਕੋਈ ਵਿਦਵਾਨ ਨਹੀਂ ਗੁਰਮੁਖੋ। ਬੇਸ਼ੱਕ ਭਾਈ ਸਾਹਿਬ ਨੇ ਕਈ ਵਾਰ ਯੁੱਕੇ ਯੁੱਕੇ ਕਹਿਤਾ, ਉਹ ਤਾਂ ਚਲੋ ਦਾਣਾ ਪਾਣੀ ਲੈ ਜਾਂਦਾ ਖਿੱਚ ਕੇ ਭਜਾਈ ਫਿਰਦੇ ਨਾ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਾਹਾਂ ਖਾਣੇ ਨਾਨਕਾ ਸਾਚੇ, ਉਹ ਤਾਂ ਤੁਰੇ ਫਿਰਦੇ ਆ ਜੀ। ਪਰ ਜੇ ਤੁਸੀਂ ਸਹੀ ਗਿਆਨ ਲੈਣਾ ਚਾਹੁੰਦੇ ਹੋ ਵਾਕਈ ਭਗਤੀ ਮਾਰਗ ਦਾ, ਤਾਂ ਜ਼ਰੂਰ ਭਾਈ ਸਾਹਿਬ ਜੀ ਨੂੰ ਮਿਲਿਓ, ਕਿਉਂਕਿ ਬਚਨ ਕਹਿ ਕੇ ਮੈਂ ਕੀਤੀ ਤਾਂ ਗੁਸਤਾਖੀ ਆ, ਕਿਉਂਕਿ ਭਾਈ ਸਾਹਿਬ ਤੋਂ ਆਗਿਆ ਨਹੀਂ ਲਈ। ਪਰ ਜੇ ਕਿਸੇ ਕੋਲ ਕੋਈ ਕੀਮਤੀ ਵਸਤੂ ਪਈ ਆ, ਕੋਈ ਗਿਆਨ ਪਿਆ ਵਾ, ਤਾਂ ਦੱਸ ਪਾਉਣੀ ਮਾੜੀ ਗੱਲ ਨਹੀਂ, ਕਿਉਂਕਿ ਸਹੀ ਰਾਹ ਪਾਉਣਾ ਆਪਣਾ ਫਰਜ਼ ਆ, ਕਿਉਂਕਿ ਗੁਰੂ ਜੀ ਵੀ ਸਾਨੂੰ ਰਾਹ ਹੀ ਪਾ ਰਹੇ ਆ ਨਾ। ਗੁਰੂ ਜੀ ਵੀ ਇਹੀ ਕਹਿ ਰਿਹਾ ਕਿ ਭੁੱਲੇ ਮਾਰਗ ਜਿਨਹਿ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਪਰ ਰਾਹ ਭੁੱਲੇ ਹਾਂ, ਗੁਰੂ ਜੀ ਆਪਾਂ ਨੂੰ ਰਾਹ ਦੱਸਦੇ ਨੇ, ਅਤੇ ਦੱਸਣਾ ਉਹਨਾਂ ਨੇ ਕਿਸੇ ਦੇ ਰਾਹੀਂ ਆ। ਆਪਾਂ ਰੋਜ਼ ਕਹਿੰਦੇ ਨਾ ਕਿ ਸੇਈ ਪਿਆਰੇ ਮੇਲ, ਕਿਹਨੂੰ ਕਹਿੰਦੇ? ਗੁਰੂ ਸਾਹਿਬ ਨੂੰ ਕਹਿੰਦੇ ਆ ਨਾ ਵੀ ਮੇਲ, ਜਿੰਨਾ ਮਿਲਿਆ ਤੇਰਾ ਨਾਮ ਚੇਤਾ ਆਵੇ, ਅਤੇ ਜੇ ਨਾਮ ਦਾ ਚੇਤਾ ਨਹੀਂ ਆ ਰਿਹਾ ਤਾਂ ਮਤਲਬ ਪਿਆਰਾ ਨਹੀਂ ਮਿਲਿਆ। ਸੁਣ ਸੁਣਾ ਕੇ ਅਸੀਂ ਚਲੇ ਜਾਂਦੇ ਹਾਂ ਘਰਾਂ ਨੂੰ, ਪਰ ਜੇ ਨਾਮ ਦਾ ਚੇਤਾ ਨਹੀਂ ਆ ਰਿਹਾ ਤਾਂ ਮਤਲਬ ਪਿਆਰਾ ਨਹੀਂ ਮਿਲਿਆ। ਇਸ ਕਰਕੇ ਆਪਾਂ ਯਤਨ ਕਰੀਏ ਗੁਰਮੁਖੋ, ਅਤੇ ਆਓ ਹੁਣ ਆਪਾਂ ਵੀ ਥੋੜ੍ਹਾ ਜਿਹਾ ਭਾਈ ਸਾਹਿਬ ਦਾ ਹੁਕਮ ਸੀ ਕਿ ਸਿਮਰਨ ਕਰਾਇਓ, ਆਓ ਨੇਤਰ ਬੰਦ ਕਰਕੇ, ਅੱਖਾਂ ਬੰਦ ਕਰਕੇ। ਇਹ ਨੇਤਰ ਤਾਂ ਬੰਦ ਕਰਦੇ ਨੇ ਗੁਰਮੁਖੋ ਜੇ ਅਸੀਂ ਖੋਲ੍ਹ ਲੈਂਦੇ ਹਾਂ ਨਾ, ਮਨ ਤਾਂ ਨੇਤਰ ਬੰਦ ਕੀਤਿਆਂ ਨਹੀਂ ਟਿਕਦਾ, ਕਿਉਂਕਿ ਗੁਰੂ ਜੀ ਦਾ ਬਚਨ ਆ ਨਾ ਵੀ ਉਹ ਜਿਹੜੇ ਪੰਜੇ ਵਿਕਾਰ ਨੇ ਨਾ ਉਹ ਬਹਿਣ ਨਹੀਂ ਦਿੰਦੇ, ਉਹ ਇੱਥੇ ਵੀ ਆ ਜਾਂਦੇ ਆ। ਵੈਸੇ ਤਾਂ ਉਹਨਾਂ ਨੂੰ ਮਨਾਹੀ ਆ ਕਿ ਜਿੱਥੇ ਸਤਸੰਗਤ ਹੋ ਰਿਹਾ ਆਉਣਾ ਨਹੀਂ, ਬਾਹਰ ਹੀ ਖੜ੍ਹੇ ਰਹੋ। ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਜਿਹੜੇ ਦੂਤ ਨੇ, ਠੱਗ ਨੇ, ਚੋਰ ਨੇ, ਬੜੇ ਨਾਂ ਬਾਣੀ 'ਚ ਦਿੱਤੇ ਨੇ ਇਹਨਾਂ ਨੂੰ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਰਾਜ ਮਾਲ ਰੂਪ ਜਾਤ ਜੋ ਬਣੇ, ਠੱਗ ਨੇ ਮਹਾਰਾਜ ਕਹਿੰਦੇ। ਪਰ ਇਹ ਆ ਜਾਂਦੇ ਵਿਚਾਰਾਂ 'ਚ, ਲੈ ਜਾਂਦੇ ਮਨ ਨੂੰ ਬਾਹਰ, ਪਰ ਇਹਨਾਂ ਨੂੰ ਰੋਕਣ ਦਾ ਤਰੀਕਾ ਮਹਾਰਾਜ ਕਹਿੰਦੇ ਗੁਰੂ ਦੇ ਗਿਆਨ ਦਾ ਹੋੜਾ ਦੇ ਦਿਓ। ਆਓ ਅੱਖਾਂ ਬੰਦ ਕਰਕੇ ਥੋੜ੍ਹਾ ਜਿਹਾ ਸਿਮਰਨ ਕਰ ਲਈਏ, ਕਰੋ ਕਿਰਪਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੰਨੀਆਂ ਬੇਨਤੀਆਂ ਗੁਰਮੁਖੋਂ ਪ੍ਰਵਾਨ ਕਰਿਓ ਅਤੇ ਅਸੀਂ ਤਹਿ ਦਿਲੋਂ ਸਤਿਗੁਰਾਂ ਦੇ ਧੰਨਵਾਦੀ ਹਾਂ। ਰੱਬ ਵਰਗੀਆਂ ਸੰਗਤਾਂ ਦੇ, ਸੰਤਾਂ ਮਹਾਂਪੁਰਸ਼ਾਂ ਦੇ ਅਤੇ ਸਾਡੇ ਸਤਿਕਾਰਯੋਗ ਵੱਡੇ ਭਾਈ ਸਾਹਿਬ ਜੀ ਗਿਆਨੀ ਸੋਮਾ ਸਿੰਘ ਜੀ, ਸੋ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸਮਾਂ ਬਖਸ਼ਿਆ। ਗੁਰਮੁਖੋਂ ਵਿਚਾਰ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸਤਿਗੁਰ ਅਤੇ ਸੰਗਤ ਬਖਸ਼ਣਯੋਗ ਨੇ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਸਹਿਜਤਾਈ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਕਰਵਾਈ ਹੈ। ਇਹਨਾਂ ਦੇ ਨਾਲ ਜੋ ਭਾਈ ਸਲਵੰਤ ਸਿੰਘ ਜੀ ਹੈ, ਉਹ ਪੰਜਾਬ ਪੁਲਿਸ ਦੇ ਵਿੱਚ ASI ਦੀ ਡਿਊਟੀ ਨਿਭਾ ਰਹੇ ਨੇ, ਉਹ ਵੀ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਸੇਵਾਵਾਂ ਕਰਦੇ ਨੇ, ਗੁਰਮਤਿ ਪ੍ਰਚਾਰ ਦੀਆਂ ਵੀ ਸੇਵਾਵਾਂ ਕਰਦੇ ਨੇ, ਅੱਜ ਕੱਲ੍ਹ CM ਸਾਹਿਬ ਦੇ ਨਾਲ ਨੇ। ਪਰ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਉਹ ਵੀ ਪਹੁੰਚਣ, ਅਤੇ ਬਹੁਤ ਹੀ ਕਿਰਪਾ ਕੀਤੀ ਆ ਗੁਰਮੁਖਾਂ ਨੇ, ਭਾਵੇਂ ਚੰਡੀਗੜ੍ਹ ਤੋਂ ਆਏ ਨੇ, ਪਰ ਫਿਰ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਰੂ ਸਾਹਿਬ ਜੀ ਦੇ ਪਾਵਨ ਦਰਬਾਰਾਂ ਦੀਆਂ ਹਾਜ਼ਰੀਆਂ ਭਰੀਆਂ। ਇੱਕ ਵਾਰ ਫਿਰ ਭਾਈ ਅਮਰਜੀਤ ਸਿੰਘ ਜੀ ਅਤੇ ਭਾਈ ਸਲਵੰਤ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਗੁਰੂ ਘਰ ਦੇ ਬਹੁਤ ਸਤਿਕਾਰਯੋਗ ਸਾਡੀ ਜਾਣੀ ਪਹਿਚਾਣੀ ਆਵਾਜ਼ ਭਾਈ ਹਰਜੀਤ ਸਿੰਘ ਜੀ, ਜੋ ਗੁਰਦੁਆਰਾ ਟਾਹਲੀਆਣਾ ਸਾਹਿਬ ਦੇ ਹਜ਼ੂਰੀ ਰਾਗੀ ਰਹਿ ਚੁੱਕੇ ਨੇ, ਅੱਜ ਕੱਲ੍ਹ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਹਜ਼ੂਰੀ ਰਾਗੀ ਦੀ ਸੇਵਾ ਨਿਭਾ ਰਹੇ ਨੇ ਭਾਈ ਸਾਹਿਬ ਜੀ। ਉਹ 1.25 ਘੰਟੇ ਲਈ ਸੰਗਤਾਂ ਨੂੰ ਨਿਹਾਲ ਕਰਨਗੇ ਜੀ, ਜਿਸ ਦੇ ਵਿੱਚ ਭਾਈ ਸਾਹਿਬ ਜੀ ਭਗਤ ਸੂਰਦਾਸ ਜੀ, ਭਗਤ ਪਰਮਾਨੰਦ ਜੀ, ਭਗਤ ਜੈਦੇਵ ਜੀ, ਭਗਤ ਬੇਣੀ ਜੀ, ਚਾਰ ਭਗਤ ਸਾਹਿਬਾਨਾਂ ਦੇ ਸ਼ਬਦ ਗਾਇਣ ਕਰਨਗੇ ਜੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸਭ ਤੋਂ ਕਠਿਨ ਬਾਣੀ ਹੈ, ਜਿਸ ਦਾ ਅਧਿਆਪਕ ਟੀਚਰ ਸਾਹਿਬਾਨ ਜਦੋਂ ਗ੍ਰੰਥੀ ਸਿੰਘਾਂ ਦਾ ਟੈਸਟ ਲੈਂਦੇ ਨੇ ਜਾਂ ਪਾਠੀ ਸਿੰਘਾਂ ਦਾ ਟੈਸਟ ਲੈਂਦੇ ਨੇ, ਉਦੋਂ ਉਹ ਬਾਣੀ ਸਰਵਣ ਕਰਦੇ ਨੇ। ਭਗਤ ਜੈਦੇਵ ਜੀ ਦਾ ਪਦਾ, ਆਦਿ ਪੁਰਖ ਮਨੋਪਮੰਗ ਸਤ ਆਦਿ ਭਾਵ ਰਤੰਗ, ਪਰਮ ਅਦਭੁਤੰਗ ਪਰਕਿਰਤ ਪਰੰਗ, ਜਦ ਚਿਤ ਸਰਵ ਗਤੰਗ, ਕੇਵਲ ਰਾਮ ਨਾਮ ਮਨੋਰਮੰਗ, ਬਾਦ ਅੰਮ੍ਰਿਤ ਤਤ ਮਾਇੰਗ। ਸੋ ਇਸ ਪਦੇ ਦਾ ਵੀ ਗਾਇਣ ਕਰਨਗੇ, ਕਿਉਂਕਿ ਆਮ ਸਾਧ ਸੰਗਤ ਜੀ ਤੁਸੀਂ ਦੇਖਿਆ ਹੋਵੇਗਾ ਵੀ ਕੀਰਤਨ ਜਦੋਂ ਹੁੰਦਾ ਭਗਤ ਜੈਦੇਵ ਜੀ ਦਾ ਪਦਾ ਉਹ ਗਾਇਣ ਨਹੀਂ ਕੀਤਾ ਜਾਂਦਾ, ਵੀ ਇਹ ਭਗਤ ਸਾਹਿਬਾਨ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਪ੍ਰਵਾਨਿਤ ਨੇ, ਜਿਨ੍ਹਾਂ ਦੀ ਬਾਣੀ ਦਰਜ ਹੈ, ਉਹ ਬਾਣੀ ਵੀ ਸਾਨੂੰ ਗਾਉਣ ਨੂੰ ਮਿਲੇ, ਅਸੀਂ ਗਾਈਏ ਅਤੇ ਸਰਵਣ ਕਰੀਏ ਅਤੇ ਭਗਤ ਸਾਹਿਬਾਨਾਂ ਦਾ ਪਿਆਰ ਮਾਣੀਏ, ਬਖਸ਼ਿਸ਼ਾਂ ਮਾਣੀਏ। ਸੋ ਇਹਨਾਂ ਤੋਂ ਉਪਰੰਤ ਇੱਕ ਜਥਾ ਭਾਈ ਸੋਹਣ ਸਿੰਘ ਜੀ ਮੋਗੇ ਵਾਲੇ ਨੇ, ਉਹਨਾਂ ਨੇ ਸੰਪੂਰਨਤਾ ਸਮਾਪਤੀ ਕਰਨੀ ਹੈ। ਤੋ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਥੋੜ੍ਹਾ ਸਮਾਂ ਹੋਰ ਹੈ, 3 ਵਜੇ ਆਪਾਂ ਸਾਰੀ ਸੰਪੂਰਨਤਾ ਸਮਾਪਤੀ ਕਰ ਦੇਣੀ ਹੈ। ਸੋ ਆਪ ਜੀ ਨੇ ਪਿਆਰ ਸਹਿਤ ਦਰਬਾਰ ਸਾਹਿਬ ਦੇ ਵਿੱਚ ਹੀ ਜਲ ਪਾਣੀ ਛੱਕ ਕੇ, ਪ੍ਰਸ਼ਾਦਾ ਪਾਣੀ ਛੱਕ ਕੇ ਫਿਰ ਇਸੇ ਤਰ੍ਹਾਂ ਸਜਣਾ ਹੈ। ਸੋ ਹੁਣ ਭਾਈ ਸਾਹਿਬ ਜੀ ਨੂੰ ਬੇਨਤੀ ਹੈ, 1.25 ਘੰਟੇ ਲਈ ਸੰਗਤਾਂ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।